जस टीवी देख रहे हो तुसीं, मैं के पी सिंह तुहाडा स्वागत करदा। कई नाम है जिहड़े देश दी सियासत दे विच गूंजदे रहे हैगे आ। ये नाम वड्डे नहीं सी पर वड्डे कर दित्ते गए, चाहे वह नाम तबरेज़ का होवे, पहलू खान का होवे, जुनैद का होवे, अखलाक का होवे, जां होर दर्जना लोग होण, इन्हां दे नाम वड्डे कीते, किहड़ी सियासत कीते आ, सवाल उस सियासत ते हैगे आ। उस सियासत ते सवाल उठते हैं, लोकतंत्र विच पीड़तंत्र दा जिक्र हुंदा तां उस दे विच 49 हस्तियां जिहड़ियां अलग अलग खित्ते नाल जुड़ियां होईयां, उहदे विच फिल्मी जगतियां हस्तियां वी हैगियां, उन्होंने प्रधानमंत्री साहब नूं एक चिट्ठी लिखती। उस तों इलावा विरोधी धिरां तां पहलां ही पीड़तंत्र ते सवाल पुछदियां पईआं सी, ते पार्लीमेंट विच फिर सवाल पुछिआ गिआ, इस दा जवाब सरकार ने दित्ता हैगा, ते पीड़तंत्र दा किसे धिर नाल संबंध नहीं हैगा। पर सवाल यह पुछना पवेगा लाजमी, लोकतंत्र विच पीड़तंत्र जे यह सवाल उठता पिया है, यह साजिश है जां शै। पीड़तंत्र से चिंता अज बहस इसलिए कर रहे हैं, भारत में पीड़तंत्र के मुद्दे से सियासत मुड़ पाकी है। पार्लीमेंट विच विरोधियों ने मुद्दा चुकिया, तो इधर मुल्क दी मशहूर हस्तियों ने भी चिंता जता दी है। फिल्म जगत नाल जुड़ियां हस्तियों सने 49 मशहूर शख्सियतों ने प्रधानमंत्री मोदी नूं चिट्ठी लिखी है, लिंचिंग और जय श्री राम के नारे की दुरवरतों से चिंता जताई गई है। मुसलमाना सने घट गिनतियां ते दलितों नूं निशाना बनाया जा रहा है, यह भी इस चिट्ठी में जिक्र किया गया। तो इस पर भी सवाल उठने शुरू हो गए, चिट्ठी लिखण वाले लोग बरसाती डड्डू ने, अशोक पंडित फिल्म निर्देशक, यह गल कह रहे हैं। तो पिछले 5 साल में मॉब लिंचिंग घटनाएं वधियां, गुलाम नबी आज़ाद ने यह सदन के किया, तो मॉब लिंचिंग का किसी एक धिर नाल संबंध नहीं, ये जी कृष्ण रेड्डी गृह राज्यमंत्री ने जवाब दिता है। तो बयान आए की है, क्या पहले सुन लिए। ये वो लोग हैं जो वही लोग हैं जो जिन्होंने एक चिट्ठी 2014 के इलेक्शन के पहले लिखी थी, 2019 के इलेक्शन के पहले लिखी थी, जब मध्य प्रदेश के इलेक्शंस हुए तब लिखी थी, जब राजस्थान के इलेक्शंस हुए थे तब लिखी थी, जब कर्नाटका के इलेक्शंस हुए थे तब लिखी थी। तो मैं इनको बरसाती मेंढक कहता हूँ, जो कि बरसात के पहले बाहर निकलते हैं, ट्वीट ट्वीट करते हैं और जैसी बारिश खत्म होती है अंदर चले जाते हैं। कम्युनिटीज, माइनॉरिटीज एंड दलित्स के साथ लिंचिंग के साथ साथ अगर आप व्हाट्सएप देखेंगे पूरे देश में, जो टेलीविजन पे नहीं आते हैं, कि दो सेक्शंस के साथ, माइनॉरिटीज और दलित्स के साथ, कोई ऐसा दिन नहीं होता है कि देश में माइनॉरिटी सेक्शन की मेजॉरिटी एक पार्टी से एसोसिएटेड उनके पकड़ते हैं और दूसरे धर्म के बारे में स्लोगन्स लगवाते हैं। सीपीएम सरकार की त्रिपुरा में भी मॉब लिंचिंग हुआ, वेस्ट बंगाल में टीएमसी का पार्टी सरकार है उधर भी मॉब लिंचिंग हुआ है, केरला में भी मॉब लिंचिंग हुआ है। ये कोई पार्टी का संबंध नहीं है, भारतीय जनता पार्टी सरकार को, इंडिया सरकार को संबंध नहीं है, अलग अलग जगह अलग अलग समय पर ये मॉब लिंचिंग होता है। सवाल एक पूछा जाएगा, बड़ा सवाल यह पूछा जाएगा इस चर्चा के, कानून हाथ च लैन वाले पीड़तंत्र को काबू करने के लिए शक्ति लोड़ है कि शक्ति पूछी जाएगी, कानून की शक्ति या इच्छा शक्ति, कैसी शक्ति है जड़ी वो इस पीड़तंत्र को रोक सकती है। इससे तो ही चर्चा करेंगे, पैनल साड़ा मौजूद है, उन्होंने तारुफ करा रहे हैं। पैनल के ज़्यादा पीड़ असी शामिल नहीं की, नहीं तो पीड़तंत्र का जो असल मुद्दा है, असल जी उस बारे चिंता है कि वह चिंता जताई नहीं आती, रौला पाया जाता है। बाट साहब हरचंद सिंह बाट सीनियर एडवोकेट ने यह चंगी तरह समझते तो जानते हैं कि इस मुद्दे नू, इस पहलू नू, इस करके बाट साहब नू सद्या। बाट साहब नू कानूनी प्रक्रिया बारे भी पता है, जिहड़ी सियासी प्रक्रिया दे विचों कानून निकलता है उस बारे भी पता है। बाट साहब थोड़ा बहुत स्वागत है। नरेश अरोड़ा भारतीय जनता पार्टी के बुलारे, उन्होंने आना सीगा, आखिरी मौके पर उन्होंने आने इनकार कर दिया, पता नहीं किहड़ी पीड़ विच फस गए सीगे, सानू नहीं पता गा, जदों पता लग जाएगा तुहानू दस भी देवांगे। नरेश अरोड़ा नहीं पहुँच रहे, फिर भी असीं उन्होंने स्वागत करते, जे आ जाते तो इंतजार हजे भी कर रहे हैं। अंतरराष्ट्रीय हिंदू परिषद के नुमाइंदे ने विजय भारद्वाज साहब, इन्हें लंबा तजर्बा है विजय भारद्वाज साहब का, इस सियासत को बड़े नेड़े देखा है इन्होंने, तो इस एजेंडे भी बड़े नेड़े देखा है, जो एजेंडा जोड़ा चाहे वह एजेंडा किसी तरीके परोसा जाता पाया हो। भारद्वाज साहब थोड़ा बहुत स्वागत है। प्रोफेसर मनजीत सिंह पोलीटिकल एनालिस्ट तौर पर साडा मौजूद ने। प्रोफेसर मनजीत सिंह अक्सर चिंता सताती है दलितों की घट गिनतियां थी, तो उसते ये गाहे बगाहे इस चर्चा के मुद्दा चक भी देंगे है कि, पर जब अज मुद्दा आया है तो ही इस करके इन्होंने सद्या कि मॉब लिंचिंग रोकया किमें जा सकता है, तो मॉब लिंचिंग का मतलब है कि है। प्रोफेसर मनजीत सिंह थोड़ा बहुत स्वागत है। सब तो पहला सवाल प्रोफेसर मनजीत सिंह तुहानू करना चाहूँगा। प्रोफेसर मनजीत सिंह, मैं पहला सवाल थोड़ा जहा अखीर तो शुरू करूँगा, जो अखीर से सवाल होना चाहिए शायद मैं पहला कर लव, जो पीड़तंत्र है सत्ता की जरूरत है, जो सत्ता
ਆਪਦੇ ਕੀਤੇ ਵਾਅਦੇ ਪੂਰੇ ਨਹੀਂ ਕਰਦੇ ਤਾਂ ਉਹਨੂੰ ਇਹੋ ਜਿਹੇ ਹਥਿਆਰਾਂ ਦੀ ਜ਼ਰੂਰਤ ਪੈਂਦੀ ਹੈ ਕਿ ਇਸ ਸਵਾਲ ਦੇ ਨਾਲ ਇਹ ਚਰਚਾ ਸ਼ੁਰੂ ਕੀਤੀ ਜਾ ਸਕਦੀ ਹੈ ਕਿ ਨਹੀਂ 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 ਸੱਤਾ 'ਤੇ ਜਿਨ੍ਹਾਂ ਨੇ ਕਬਜ਼ਾ ਕਰਨਾ ਉਹ 'ਤੇ ਕਬਜ਼ਾ ਹੋ ਚੁੱਕਾ ਔਰ ਕੁਛ ਦੇਰ ਹੋਰ ਰਹੂਗਾ ਵੀ ਔਰ ਉਹਦੇ 'ਚ ਜਿਹੜਾ ਭੀੜ ਤੰਤਰ ਆ ਇੱਕ ਐਲੀਮੈਂਟ ਹੋ ਸਕਦਾ ਦੇਖੋ ਇਹ ਜਿਹੜਾ ਕਬਜ਼ਾ ਆ ਬੀ ਜੇ ਪੀ ਇੱਕ ਰਾਜਨੀਤਿਕ ਵਿੰਗ ਹੈਗਾ ਆਰ ਐੱਸ ਐੱਸ ਦਾ ਔਰ ਬੇਸਿਕਲੀ ਆਰ ਐੱਸ ਐੱਸ ਇੱਕ ਵੱਡੀ ਸੋਸ਼ਲ ਕਲਚਰਲ ਅਤੇ ਮੈਂ ਤਾਂ ਪੋਲੀਟੀਕਲ ਵੀ ਕਹੂੰਗਾ ਔਰਗਨਾਈਜੇਸ਼ਨ ਹੈ ਕਿਉਂਕਿ ਉੱਥੇ ਸਾਰਾ ਕੁਛ ਹੁਣ ਸਵਾਲ ਇਹ ਹੈ ਕਿ ਇਹਨਾਂ ਹਾਲਾਤਾਂ 'ਚ ਜਿਵੇਂ ਬੀ ਜੇ ਪੀ ਦੋ ਵਾਰ ਵੱਡੀ ਮਜੋਰਿਟੀ ਦੇ ਨਾਲ ਦੇਸ਼ ਦੇ ਉੱਤੇ ਵਿੱਚ ਆਈ ਹੈਗੀ ਉਹ ਜੋ ਆਰ ਐੱਸ ਐੱਸ ਦਾ ਏਜੰਡਾ ਲਾਗੂ ਕਰਨਾ ਜਾਂ ਜੋ ਸਾਡਾ ਸੰਵਿਧਾਨ ਜਿਸ ਨੂੰ ਸਹੁੰ ਖਾ ਕੇ ਜਿਹੜੀ ਗੌਰਮੈਂਟ ਇੱਕ ਸੈਕੂਲਰ ਜਿਹੜਾ ਸਰਵਪੱਖੀ ਸਰਵ ਵਿਕਾਸ ਉਂਝ ਨਾਰੇ ਤਾਂ ਇਹੋ ਹੀ ਹੈ ਸਭ ਦਾ ਸਾਥ ਸਭ ਦਾ ਵਿਕਾਸ ਅਤੇ ਇਹ ਸਾਰੀਆਂ ਗੱਲਾਂ ਅਸੀਂ ਵਾਰ ਵਾਰ ਕਰਦੇ ਹਾਂ ਪਰ ਅਸਲੀਅਤ ਇੰਝ ਨਹੀਂ ਹੈ ਅਸਲੀਅਤ ਇਹ ਹੈ ਕਿ ਗਾਂ ਦਾ ਜਿਹੜਾ ਜਿਸ 'ਤੇ ਅਸੀਂ ਅੱਜ ਚਰਚਾ ਵੀ ਕਰ ਰਹੇ ਹਾਂ ਉਹ ਸਾਨੂੰ ਸਾਰਿਆਂ ਨੂੰ ਪਿਆਰੀ ਹੈ ਅਸੀਂ ਉਹ ਜਿਹੜੇ ਬੰਦੇ ਲੜ ਰਹੇ ਆ ਜਿਹੜੇ ਖੂਨ ਖਰਾਬਾ ਕਰਦੇ ਆ ਗਾਂ ਦੇ ਨਾਂ ਦੇ ਉੱਤੇ ਉਹਨਾਂ ਨੇ ਗਾਂ ਪਾਲੀ ਨਹੀਂ ਹੈਗੀ ਜਿਹੜੇ ਬੰਦੇ ਗਾਂ ਪਾਲਦੇ ਆ ਉਹ ਮੁਸਲਿਮ ਵੀ ਪਾਲਦੇ ਆ ਹਲ ਵਾਹੁੰਦੇ ਆ ਬਲਦਾਂ ਦੇ ਨਾਲ ਵੀ ਹਲ ਵਾਹੁੰਦੇ ਆ ਗਾਈਆਂ ਘਰਾਂ 'ਚ ਰੱਖਦੇ ਆ ਡੇਅਰੀ ਫਾਰਮ ਵੀ ਰੱਖਦੇ ਆ ਜੱਟ ਜ਼ਿਮੀਂਦਾਰ ਸਿੱਖ ਵੀ ਰੱਖਦੇ ਆ ਹੋਰ ਸਾਰੇ ਜਿੰਨੇ ਕਿਸਾਨ ਹੈਗੇ ਉਹ ਕਿਸੇ ਵੀ ਜਾਤ ਧਰਮ ਦੇ ਹੋਣ ਉਹ ਇਹਨਾਂ ਨੂੰ ਰੱਖਦੇ ਆ ਉਹ ਹੀ ਪਾਲਦੇ ਜਿਹੜੇ ਗਊ ਰਕਸ਼ਕ ਆ ਉਹਨਾਂ ਦਾ ਮੁੱਖ ਕੰਮ ਕੀ ਆ ਤੁਸੀਂ ਗਊਸ਼ਾਲਾਵਾਂ ਬਣਾਓ ਫੰਡ ਆਉਣਗੇ ਉਹਦਾ ਕਿੱਧਰ ਨੂੰ ਜਾਣਾ ਉਹ ਸਾਰਾ ਪਿੱਛੇ ਆ 300 ਗਾਈਆਂ ਇੱਕ ਦਿਨ ਮਰ ਗਈਆਂ ਵੱਡੀ ਰਿਪੋਰਟ ਦਿਖਾਈ ਆ ਬੁਰਾ ਹਾਲ ਗਾਈਆਂ ਦਾ ਪੁੱਛਿਆ ਗਿਆ ਜਿਹੜੇ ਉੱਥੇ ਦੇ ਬੰਦੇ ਆ ਉਹਨਾਂ ਨੂੰ ਜਿਹੜੇ ਕੇਅਰ ਟੇਕਰ ਆ ਕਿ ਇਹ ਗਾਈਆਂ ਦਾ ਕੀ ਹਾਲ ਆ ਵੀ ਇਹ ਕਿਉਂ ਇਸ ਤਰ੍ਹਾਂ ਮਰਦੀਆਂ ਜਾ ਰਹੀਆਂ ਆ ਉਹ ਕਹਿੰਦੇ ਜੀ ਇਹਨਾਂ ਨੂੰ ਸਿਰਫ ਅਤੇ ਸਿਰਫ ਤੂੜੀ ਦਿੱਤੀ ਜਾਂਦੀ ਆ ਨਾ ਹਰਾ ਚਾਰਾ ਦਿੱਤਾ ਜਾਂਦਾ ਨਾ ਇਹਨਾਂ ਨੂੰ ਜਿਹੜਾ ਦੂਸਰੇ ਕੰਸਨਟ੍ਰੇਟਸ ਜਿਹਨਾਂ ਨੂੰ ਕਹਿੰਦੇ ਆ ਦਾਣੇ ਵਗੈਰਾ ਦੇਣੇ ਹੁੰਦੇ ਆ ਉਹ ਨਹੀਂ ਦਿੱਤੇ ਜਾਂਦੇ ਨਾ ਜੇ ਕੋਈ ਬਿਮਾਰ ਹੋ ਜੇ ਕੋਈ ਦੇਖਣ ਨਹੀਂ ਆਉਂਦਾ ਇਸ ਕਰਕੇ ਧੜਾਧੜ ਉਹਨਾਂ ਨੇ ਦਿਖਾਈਆਂ ਕਿ ਕਿੰਨੀਆਂ ਇੱਕ ਇੱਕ ਗਊਸ਼ਾਲਾ ਦੇ ਵਿੱਚ ਗਾਈਆਂ ਮਰੀਆਂ ਪਈਆਂ ਹੁਣ ਇਹ ਗਾਈਆਂ ਦੀ ਇੱਜ਼ਤ ਆ ਜੇ ਇਹੀ ਗਾਈਆਂ ਕਿਸੇ ਨਾ ਕਿਸੇ ਤਰੀਕੇ ਨਾਲ ਜਿਨ੍ਹਾਂ ਦੇ ਕੋਲ ਸੀਗੀਆਂ ਉੱਥੇ ਰਹਿੰਦੀਆਂ ਸੀ ਜਾਂ ਜਿੱਥੇ ਜਾਣੀਆਂ ਚਾਹੀਦੀਆਂ ਸੀ ਉੱਥੇ ਚਲੇ ਜਾਂਦੀਆਂ ਸੀ ਤਾਂ ਇੱਕ ਸਮਾਜ ਦੇ ਵਿੱਚ ਇੱਕ ਨਵੀਂ ਮੁਸੀਬਤ ਨਹੀਂ ਸੀ ਇਸ ਵੇਲੇ ਗਊ ਰੱਖਿਆ ਤੋਂ ਉੱਪਰ ਜੈ ਸ਼੍ਰੀ ਰਾਮ ਦੇ ਨਾਅਰੇ ਤੱਕ ਗੱਲ ਪਹੁੰਚ ਚੁੱਕੀ ਹੈ ਕੀ ਹੈ ਕੁੱਟ ਕੁੱਟ ਕੇ ਨਾਅਰੇ ਲਗਵਾਏ ਜਾਂਦੇ ਆ ਉਸ ਤੋਂ ਬਾਅਦ ਕੇਸ ਵੀ ਕਮਜ਼ੋਰ ਕੀਤੇ ਜਾ ਰਹੇ ਹੈਗੇ ਸਵਾਲ ਉਹ ਹੈਗੇ ਸੁਰਜੀਤ ਸਿੰਘ ਦੋਵੇਂ ਗੱਲਾਂ ਕਰਦਾ ਮੈਂ ਗਊ ਨੂੰ ਕਿਉਂ ਪਹਿਲਾਂ ਸਾਰਿਆਂ ਤੋਂ ਜ਼ਿਆਦਾ ਵੱਡਾ ਜੇ ਤਾਂ ਮੌਬ ਲਿੰਚਿੰਗ ਹੋ ਰਹੀ ਹੈ ਜੇ ਚਾਹ ਮੇਰੇ ਕੋਲ ਹੁਣੇ ਅੰਕੜੇ ਆ ਕਿ 2010 ਤੋਂ ਰਾਈਟਰ ਦੇ ਆ ਰਾਈਟਰ 'ਤੇ ਇੱਕ ਦੇਖੋ ਤੁਹਾਨੂੰ ਪਤਾ ਇੰਟਰਨੈਸ਼ਨਲ ਤੌਰ 'ਤੇ ਉਸ ਏਜੰਸੀ ਨੇ ਕਿਹਾ ਕਿ 2010 ਤੋਂ 17 ਤੱਕ 63 ਜਿਹੜੇ ਇਹੋ ਜਿਹੇ ਹਮਲੇ ਹੋਏ ਜੇ 28 ਮੌਤਾਂ ਹੋਈਆਂ ਉਹਨਾਂ 28 ਮੌਤਾਂ ਦੇ ਵਿੱਚੋਂ 24 ਜਿਹੜੇ ਮੁਸਲਿਮ ਹੈਗੇ ਆ ਇਸ ਕਰਕੇ ਜਿਹੜੇ ਜੇ ਇੱਕ ਖਾਸ ਘੱਟ ਗਿਣਤੀ ਦੇ ਉੱਤੇ ਇਹ ਹਮਲੇ ਹੋ ਰਹੇ ਆ ਗਾਂ ਦਾ ਮੈਂ ਕਿਉਂ ਕਹਿ ਰਿਹਾ ਬੜੀ ਇੰਪੋਰਟੈਂਟ ਗੱਲ ਹੈ ਮੈਂ ਸੋਸ਼ੀਓਲੋਜੀ ਆਫ ਕੌ ਜਿਹੜੀ ਦੱਸ ਦਿਆਂ ਤੁਹਾਨੂੰ ਪਤਾ ਬਾਜਵਾ ਸਾਹਿਬ ਨੇ ਜਿਹੜੇ ਸਾਡੇ ਮਿਨਿਸਟਰ ਹੈਗੇ ਉਹਨਾਂ ਨੇ ਪੁੱਛਿਆ ਕਿ ਸਾਨੂੰ ਇਹ ਤਾਂ ਦੱਸ ਦਿਓ ਹੋਲੀ ਕੌ ਹੁੰਦੀ ਕੀ ਕਿਹੜੀ ਹੋਲੀ ਆ ਕੌਣ ਆ ਦੇਖੋ ਇਹ ਇੱਕ ਰਿਲੀਜੀਅਸ ਸਿੰਬਲ ਆ ਅਸੀਂ ਰਿਸਪੈਕਟ ਕਰਦੇ ਹਾਂ ਧਰਮ ਦੀ ਵੀ ਰਿਸਪੈਕਟ ਕਰਦੇ ਹਾਂ ਪਰ ਮੈਂ ਉਹਦੇ ਨਾਲ ਜ਼ਰੂਰੀ ਆ ਇਹਦੇ ਨਾਲ ਦੋ ਟਾਰਗੇਟ ਜਿਹੜੇ ਅੱਜ ਤੱਕ ਹੱਲ ਕੀਤੇ ਗਏ ਆ ਇੱਕ ਕਿਉਂਕਿ ਮੁਸਲਿਮ ਉਹਨਾਂ ਨੂੰ ਕੋਈ ਵਰਜਿਤ ਨਹੀਂ ਹੈ ਜਿਹੜਾ ਬੀਫ ਹੈ ਕ੍ਰਿਸਚੀਅਨ ਨੂੰ ਕੋਈ ਵਰਜਿਤ ਨਹੀਂ ਹੈ ਅਤੇ ਉਹਨਾਂ ਦੋਵਾਂ 'ਤੇ ਇੱਕ ਸਿੱਧਾ ਹਮਲਾ ਹੁੰਦਾ ਕਿ ਖਬਰਦਾਰ ਅਸੀਂ ਆ ਗਏ ਹਾਂ ਇੱਥੇ ਹਿੰਦੂ ਰਾਸ਼ਟਰ ਹੈਗਾ ਹਿੰਦੂ ਰਾਸ਼ਟਰ ਦੇ ਅੰਦਰ ਕਿਸੇ ਵੀ ਗਾਂ ਦਾ ਕੋਈ ਕਿਸੇ ਕਿਸਮ ਦਾ ਦੂਜਾ ਦਲਿਤ ਜਿਹੜੇ ਆ ਉਹ ਡੈੱਡ ਕਰਕੇ ਸਿੱਜਦੇ ਆ ਉਹਦੇ 'ਤੇ ਆਪਣਾ ਰੁਜ਼ਗਾਰ ਚਲਾਉਂਦੇ ਆ ਉਹ ਵਿਚਾਰੇ ਉਹ ਸਕਿਨ ਵੇਚਦੇ ਆ ਉਹਨਾਂ ਦਾ ਸਾਰਾ ਚਮੜੇ ਦਾ ਕੰਮ ਆ ਜੱਦੀ ਕੰਮ ਆ ਦੂਜਾ ਅਟੈਕ ਦਲਿਤਾਂ ਦੇ ਉੱਤੇ ਆ ਇਸ ਕਰਕੇ ਜਿਹੜੀ ਗਊ ਆ ਉਹਦੇ ਪ੍ਰੈਸੀਪਟੇਟਿੰਗ ਪੁਆਇੰਟ ਜਿਹੜੇ ਐਨ ਫਿੱਟ ਬੈਠਦੇ ਆ ਆਰ ਐੱਸ ਐੱਸ ਦੇ ਏਜੰਡੇ 'ਚ ਇੱਕ ਦੂਜੀ ਗੱਲ ਜਿਹੜੀ ਮੌਬ ਲਿੰਚਿੰਗ ਦੀ ਮੈਂ ਛੋਟੀ ਗੱਲ ਕਰਦੇ ਹਾਂ ਜੈ ਸ਼੍ਰੀ ਰਾਮ ਵਾਲੀ ਮੈਨੂੰ ਲੱਗਦਾ ਇਹ ਸਭ ਤੋਂ ਭਿਆਨਕ ਅਤੇ ਵਿਕਰਾਲ ਰੂਪ ਜਿਹੜਾ ਬੜਾ ਦੁਖਦਾਈ ਰੂਪ ਆ ਇਹ ਸਭ ਤੋਂ ਵੱਡੀ ਵਾਇਲੇਸ਼ਨ ਹੈ ਕਾਨਸਟੀਟਿਊਸ਼ਨ ਦੀ ਧਰਮ ਤੇ ਹਰ ਇੱਕ ਦਾ ਉਹਦੇ 'ਚ ਤੂੰ ਉਹਨਾਂ ਨੂੰ ਸਪੈਸ਼ਲ ਪ੍ਰੋਵੀਜ਼ਨ ਦਿੱਤੀ ਹੈ ਕਿ ਕੋਈ ਕਿਸੇ ਨੂੰ ਤੁਸੀਂ ਮੈਂ ਅੱਛਾ ਲਾਸਟ ਇੱਕੋ ਗੱਲ ਨਿੱਕੀ ਮੈਂ ਇਹ ਕਹਿੰਦਾ ਕਿ ਇਹ ਰਾਮ ਜੀ ਦੀ ਵੀ ਕੋਈ ਸੇਵਾ ਨਹੀਂ ਕਰ ਰਹੇ ਸਾਨੂੰ ਰਾਮ ਜੀ ਓਨਾ ਹੀ ਪਿਆਰੇ ਆ ਸਾਨੂੰ ਹਨੂੰਮਾਨ ਜੀ ਓਨਾ ਹੀ ਪਿਆਰੇ ਮੈਂ ਸਿੱਖ ਹਾਂ ਮੈਨੂੰ ਦੂਜਿਆਂ ਦਾ ਧਰਮ ਓਨਾ ਹੀ ਪਿਆਰਾ ਜਿਹਨੂੰ ਮੈਨੂੰ ਆਪਣਾ ਜੇ ਮੈਂ ਦੂਜੇ ਦੇ ਧਰਮ ਨੂੰ ਪਿਆਰ ਨਹੀਂ ਕਰਦਾ ਮੈਂ ਆਪਣੇ ਧਰਮ ਦੇ ਲਈ ਵੀ ਮੈਂ ਗੁੰਡਾ ਹੀ ਹਾਂ ਮੈਂ ਬਦਮਾਸ਼ ਹਾਂ ਮੈਂ ਕੋਈ ਧਾਰਮਿਕ ਹੈ ਹੀ ਨਹੀਂ ਠੀਕ ਹੈ ਪ੍ਰਸਮ ਅਜੀਤ ਸਿੰਘ ਨੇ ਜਿਹੜੀ ਗੱਲ ਕਹੀ ਹੈ ਵਿਜੇ ਭਾਰਦਵਾਜ ਸਾਹਿਬ ਪ੍ਰਸਮ ਅਜੀਤ ਸਿੰਘ ਜੈ ਸ਼੍ਰੀ ਰਾਮ ਕਹਿਣ ਜਾਂ ਨਾ ਕਹਿਣ ਇਹਨਾਂ ਨੂੰ ਸੰਵਿਧਾਨ ਅਧਿਕਾਰ ਦਿੰਦਾ ਹੈਗਾ ਇਹਨਾਂ ਨੇ ਕੀ ਬੋਲਣਾ ਹੈਗਾ ਮੈਂ ਕਹਾਂ ਜਾਂ ਨਾ ਕਹਾਂ ਮੈਨੂੰ ਸੰਵਿਧਾਨ ਅਧਿਕਾਰ ਦਿੰਦਾ ਮੈਂ ਕੀ ਕਹਿਣਾ ਹੈਗਾ ਸਵਾਲ ਇਹ ਹੈਗਾ ਜਿਹੜੀ ਇਹ ਚਿੱਠੀ ਲਿਖੀ ਗਈ ਹੈਗੀ ਆ ਇਸ ਚਿੱਠੀ ਦੇ ਜਿਹੜੀ ਚਿੰਤਾ ਜਤਾਈ ਗਈ ਹੈਗੀ ਆ
ਤੁਹਾਡੀ ਸੰਸਥਾ ਜਿਹੜੀ ਉਸ ਦਾ ਪਹਿਲਾ ਪ੍ਰਤੀਕਰਮ ਕੀ ਹੈ? ਜੈ ਸ਼੍ਰੀ ਰਾਮ। ਮੈਂ ਸ਼ੁਰੂਆਤ ਜੈ ਸ਼੍ਰੀ ਰਾਮ ਤੋਂ ਕਰੂੰਗਾ। ਮੈਨੂੰ ਨਹੀਂ ਪਤਾ ਵੀ ਇੱਥੇ ਬੈਠੇ ਕਿੰਨਿਆਂ ਦੇ ਉੱਤੇ ਦਹਿਸ਼ਤ ਆ ਗਈ ਹੋਣੀ ਹੈ ਜੈ ਸ਼੍ਰੀ ਰਾਮ ਕਹਿਣ ਦੇ ਨਾਲ। ਇਹ ਇਸ ਵੇਲੇ ਜਿਹੜਾ ਵਿਸ਼ਾ ਸੀਗਾ ਨਾ, ਇਹਨਾਂ ਨੇ ਪ੍ਰੋਫੈਸਰ ਸਾਹਿਬ ਨੇ ਤਾਂ ਬਣਾਤਾ ਗਊ ਦੇ ਉੱਤੇ ਸਾਰੀ ਗੱਲ ਲੈ ਕੇ ਆ ਗਏ। ਮੌਬ ਲਿੰਚਿੰਗ ਦੀ ਗੱਲ ਹੋ ਰਹੀ ਸੀਗੀ, ਮੌਬ ਲਿੰਚਿੰਗ ਹੈ ਕੀ ਹੈ, ਕੌਣ ਕਰਦਾ, ਇਹ ਸ਼ਡਿਅੰਤਰ ਕੀ ਹੈ? ਜਿਸ ਤਰ੍ਹਾਂ ਹੁਣ ਇਹਨਾਂ ਨੇ ਦੱਸਿਆ ਵੀ ਕੁਛ ਅੰਕੜੇ ਆਏ ਸੀਗੇ, ਇਹਦੇ ਵਿੱਚ ਇੰਨੇ ਕੇਸ ਸੀਗੇ, ਉਹਦੇ ਵਿੱਚ ਇਹ ਵੀ ਅੰਕੜੇ ਆਏ ਹੈ ਸਰਕਾਰ ਦੇ ਵੱਲੋਂ, ਔਰ ਉਹਨਾਂ ਇਲਾਕਿਆਂ ਦੇ ਵਿੱਚੋਂ ਇਹ ਅੰਕੜੇ ਆਏ ਹੈ ਕਿ 90% ਕੇਸਿਸ ਸਾਰੇ ਝੂਠੇ। ਮੈਂ ਤੁਹਾਨੂੰ ਚੰਡੀਗੜ੍ਹ ਦੀ ਗੱਲ ਦੱਸਦਾ। ਕੁਛ ਦਿਨ ਪਹਿਲਾਂ ਇੱਕ ਮੁਸਲਿਮ ਲੜਕੇ ਦਾ, ਜਿਹੜਾ ਮੈਨੂੰ ਲੱਗਦਾ ਸੀਗਾ ਨਸ਼ੇੜੀ ਟਾਈਪ ਦਾ ਲੜਕਾ ਸੀਗਾ, ਉਹ 3-wheeler ਲੈ ਕੇ ਜਾ ਰਿਹਾ ਸੀਗਾ, ਉਹਦੀ ਇੱਕ ਸਵਾਰੀ ਨੇ ਉਹਨੂੰ ਪੈਸੇ ਨਹੀਂ ਦਿੱਤੇ। ਉਹ ਜਿਹੜਾ ਨਸ਼ੇੜੀ ਮੁਸਲਿਮ ਲੜਕਾ ਸੀਗਾ, ਉਹ ਮੇਰੇ ਕੋਲ ਵੀਡੀਓ ਪਈ ਹੈ ਉਹਦੀ, ਉਹਨੇ ਸਿੱਧਾ ਹੀ ਅਟੈਕ ਕਰਨਾ ਸ਼ੁਰੂ ਕਰਤਾ ਹਿੰਦੂਆਂ 'ਤੇ। ਜੈ ਸ਼੍ਰੀ ਰਾਮ ਬੋਲਣੇ ਵਾਲੋ, ਤੁਹਾਰੀ ਮਾਂ ਭੈਣ ਦੀਆਂ ਗਾਲਾਂ ਕੱਢੀਆਂ। ਮਤਲਬ ਕਿ ਤੁਸੀਂ ਇੱਕ ਦੇਖੋ ਕਿੱਡਾ ਵੱਡਾ ਸ਼ਡਿਅੰਤਰ ਚੱਲਦਾ ਪਿਆ। ਪ੍ਰੋਫੈਸਰ ਮਨਜੀਤ ਸਿੰਘ ਕਹਿ ਰਿਹਾ ਵੀ ਮੈਂ ਸਿੱਖ ਹਾਂ, ਮੈਨੂੰ ਪਤਾ ਵੀ ਕਿਹੜੀ ਵਿਚਾਰਧਾਰਾ ਦੇ ਆ, ਇਹ ਮਾਰਕਸਿਸਟ ਵਿਚਾਰਧਾਰਾ ਦੇ ਬੰਦੇ, ਇਹਨਾਂ ਨੂੰ ਕਿਸੇ ਸਿੱਖਿਜ਼ਮ ਨਾਲ ਮਤਲਬ ਨਹੀਂ ਹੈ, ਕਿਸੇ ਹਿੰਦੂਇਜ਼ਮ ਨਾਲ ਮਤਲਬ ਨਹੀਂ ਹੈ। ਨਹੀਂ ਮੈਨੂੰ ਪਤਾ, ਮੈਂ ਦੱਸਦਾ, ਮੈਂ ਨਹੀਂ ਅਟੈਕ ਦੀ ਗੱਲ ਨਹੀਂ ਹੈ। ਦੇਖੀਏ ਮੈਂ ਬਾਠ ਸਾਹਿਬ, ਪਤਾ ਕੀ ਹੈ ਫਾਸਿਸਟ ਆਈਡੀਓਲੋਜੀ ਦੀ? ਮੈਂ ਫਾਸਿਸਟ, ਮੈਂ ਤੁਹਾਨੂੰ ਦੱਸਦਾ ਫਾਸਿਸਟ ਆਈਡੀਓਲੋਜੀ ਤੁਹਾਡੀ ਕੀ ਹੈ? ਫਾਸਿਸਟ ਆਈਡੀਓਲੋਜੀ ਕਿਉਂਕਿ ਮੈਂ ਹਮੇਸ਼ਾ ਕਹਿੰਦੇ, ਮੈਂ ਇਸ ਕਰਕੇ ਮੈਂ ਕਿਹਾ ਮੰਮੀ ਕਹਿ ਹੀ ਦਿਆਂ ਇੱਕ ਵਾਰ। ਮਾਰਕਸਿਸਟ ਬੰਦੇ ਦੀ ਮੈਨੂੰ ਆਈਡੀਓਲੋਜੀ ਪਤਾ ਕਿਸ ਤਰੀਕੇ ਦੇ ਨਾਲ। ਆਪਾਂ ਮੁੱਦੇ ਤੇ ਰਹੀਏ, ਆਪਾਂ ਮੁੱਦੇ ਰਹੀਏ। ਮੈਂ ਨਹੀਂ ਮੁੱਦੇ ਤੇ ਰਵਾਂਗੇ, ਪਤਾ ਗੱਲ ਕੀ ਹੈ? ਜਿਸ ਤਰ੍ਹਾਂ ਆਰਐਸਐਸ ਦੀ ਗੱਲ ਕਰਦੇ ਪਏ, ਇੱਕ ਨਵੀਂ ਪਰਿਭਾਸ਼ਾ ਦੇਤੀ ਹੈ, ਫਿਰ ਆਪਣੀ ਡਿਬੇਟ ਕਿਤੇ ਹੋਰ ਚੱਲ ਜਾਊਗੀ। ਮੈਂ ਨਹੀਂ, ਡਿਬੇਟ ਆਪਣੀ ਉੱਥੇ ਰਹੇਗੀ ਜਿਸ ਤਰੀਕੇ ਨਾਲ ਇਹ ਆਰਐਸਐਸ ਤੇ ਅਟੈਕ ਕਰਦੇ ਪਏ। ਮੈਂ ਪੁੱਛਿਆ ਸੀਗਾ, ਮੈਂ ਪੁੱਛਿਆ ਇਹਨਾਂ ਦੀ ਆਈਡੀਓਲੋਜੀ ਤੇ ਦੱਸਦਾ ਮੈਂ ਪੁੱਛਿਆ ਕਿਹੜੀ ਆਈਡੀਓਲੋਜੀ ਤੇ ਬੰਦੇ ਤੁਹਾਡੀ ਆਰਐਸਐਸ ਦੀ ਆਈਡੀਓਲੋਜੀ ਹੈ ਪਰਦਾ ਸਾ, ਜੋ ਆਰਐਸਐਸ ਦੀ ਆਈਡੀਓਲੋਜੀ ਤੁਹਾਡੀ ਉਹ ਆਈਡੀਓਲੋਜੀ ਹੈ? ਮੇਰੀ 100% ਆਈਡੀਓਲੋਜੀ ਹੈ ਨਾ। ਇਸ ਚਿੱਠੀ ਦਾ ਜਵਾਬ ਦੇ ਦਿਓ ਨਾ, ਇਸ ਚਿੱਠੀ ਦਾ ਮਤਲਬ ਹੈ ਕੀ? ਨਹੀਂ, ਚਿੱਠੀ ਦਾ ਮਤਲਬ ਕੀ ਹੈ? ਇਹ ਸ਼ਡਿਅੰਤਰਕਾਰੀ ਲੋਕ ਹੈ, ਇਸ ਫਿਰ ਉਹੀ ਮੈਂ ਗੱਲ ਕਰਨਾ, ਇਹ ਮਾਰਕਸਿਸਟ ਲੋਕ ਹੈ। ਇਹ ਬੰਦੇ ਉਹ ਬੰਦੇ ਹੈ ਜਿਹੜੇ ਬੰਦਿਆਂ ਨੇ, ਜਿਹਨਾਂ ਦਾ ਇਸ ਵੇਲੇ ਦੀਪਕ ਬੁੱਝ ਚੁੱਕਾ ਹੋਇਆ। ਇਹ ਲੋਕ ਪਹਿਲਾਂ ਕੀ ਕਰਦੇ ਸੀਗੇ, ਹਿੰਦੁਸਤਾਨ ਦੀ ਗਰੀਬੀ ਵਰਲਡ ਵਿੱਚ ਦਿਖਾਉਂਦੇ ਸੀਗੇ ਔਰ ਕ੍ਰਿਸਚੀਅਨ ਕੰਟਰੀ ਦੇ ਕੋਲੋਂ ਪੈਸਾ ਲੈਂਦੇ ਸੀ। ਤੁਹਾਨੂੰ ਲੱਗਦਾ ਕਿ ਇਹਨਾਂ ਬੰਦਿਆਂ ਨੇ ਭਾਰਤ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ? ਬਿਲਕੁਲ, ਪਹਿਲਾਂ ਵੀ ਬਦਨਾਮ ਕਰਦੇ ਰਹੇ। ਠੀਕ ਹੈ, ਛੋਟਾ ਬ੍ਰੇਕ ਲੈਣੇ, ਬ੍ਰੇਕ ਤੋਂ ਵਾਪਸ ਆਵਾਂਗੇ। ਬਦਨਾਮ ਕੌਣ ਕਿਹਨੂੰ ਕਰ ਰਿਹਾ ਹੈਗਾ, ਸਵਾਲ ਇਹ ਨਹੀਂ ਹੈਗਾ, ਸਵਾਲ ਇਹ ਹੈਗਾ ਕਿ ਇਸ ਬਦਨਾਮੀ ਦੇ ਦਾਗ 'ਚ ਲੱਗਦੇ ਪਏ ਹੈਗਾ ਤਾਂ ਉਸ ਸੰਵਿਧਾਨ ਨੂੰ ਖਤਰਾ ਪੈਦਾ ਹੋ ਰਿਹਾ। ਇਸ ਕਰਕੇ ਬ੍ਰੇਕ ਤੋਂ ਵਾਪਸ ਆ ਕੇ ਸਾਰੇ ਸਵਾਲ ਪੁੱਛਣੇ ਜ਼ਰੂਰ ਹੈ। ਸਵਾਲ ਇੱਕੋ ਪੁੱਛ ਰਹੇ, ਸਵਾਲ ਅਸੀਂ ਇਹ ਪੁੱਛ ਰਹੇ, ਕਾਨੂੰਨ ਹੱਥ 'ਚ ਲੈਣ ਵਾਲੇ ਪੀੜਤੰਤਰ ਨੂੰ ਕਾਬੂ ਕਰਨ ਲਈ ਕਿਹੜੀ ਸ਼ਕਤੀ ਲੋੜ ਹੈ? ਬਾਠ ਸਾਹਿਬ, ਤੁਸੀਂ ਕਾਨੂੰਨ ਦੇ ਚੰਗੇ ਜਾਣਕਾਰ ਹੈਗੇ ਹੋ। ਅੱਜ ਕੱਲ੍ਹ ਪਾਰਲੀਮੈਂਟ ਵਿੱਚ ਇੱਕ ਚਰਚਾ ਚੱਲਦੀ ਪਈ ਹੈ ਕਿ ਜੇ ਇਸ ਮੁੱਦੇ ਦਾ ਹੱਲ ਕੱਢਣਾ ਹੈਗਾ ਤਾਂ ਸਖ਼ਤ ਕਾਨੂੰਨ ਦੀ ਜ਼ਰੂਰਤ ਹੈਗੀ ਹੈ। ਕੀ ਇਸ ਤੋਂ ਪਹਿਲਾਂ ਕਾਨੂੰਨ ਨਹੀਂ ਹੈਗੇ? ਕੇਪੀ ਸਿੰਘ ਜੀ, ਤੁਹਾਡਾ ਪਹਿਲੀ ਤਾਂ ਗੱਲ ਇਹ ਹੈ ਕਿ ਤੁਹਾਡਾ ਅੱਜ ਜਿੱਦਾਂ ਟੋਪਿਕ ਹੈ ਬਹੁਤ ਹੀ ਰੈਲੇਵੈਂਟ ਹੈ ਅੱਜ ਦੇ ਦਿਨ ਦੇ ਵਿੱਚ, ਔਰ ਇਹ ਜਿਹੜੀ ਅੱਜ ਦੀ ਡਿਸਕਸ਼ਨ ਹੈ ਇਹ ਬਹੁਤ ਅੱਛੀ ਹੈ। ਮੈਂ ਮਤਲਬ ਇਹ ਕਹਾਂਗਾ ਸਾਰਿਆਂ ਨੂੰ ਕਿ ਜਿਹੜਾ ਇਸ਼ੂ ਹੈ ਉਹਦੇ 'ਤੇ ਆਪਾਂ ਗੱਲ ਕਰੀਏ, ਕੋਈ ਪਰਸਨਲ ਜਿਹੜਾ ਨਿੱਜੀ ਕਿਸੇ 'ਤੇ ਨਾ ਕਰੀਏ। ਕੋਈ ਇਸ਼ੂ ਇਜ਼ ਇੰਪੋਰਟੈਂਟ, ਵੀ ਆਰ ਟਾਕਿੰਗ ਅਬਾਊਟ ਦੀ ਬਿਲਕੁਲ ਠੀਕ ਹੈ ਇਸ਼ੂ। ਕੇ ਪੀ ਸਿੰਘ ਜੀ, ਜਿਹੜਾ ਜਿੱਦਾਂ ਸਾਡਾ ਸਭ ਤੋਂ ਜਿਹੜਾ ਬੇਸਿਕ ਸਾਡਾ ਜਿਹੜਾ ਹੈ ਉਹ ਕੌਂਸਟੀਟਿਊਸ਼ਨ ਹੈ, ਸਾਡਾ ਸੰਵਿਧਾਨ ਹੈ ਜਿਹਦੇ ਮੁਤਾਬਕ ਸਾਡੀ ਸਾਰਾ ਜਿਹੜਾ ਦੇਸ਼ ਹੈ ਉਹ ਗਵਰਨ ਹੁੰਦਾ ਉੱਪਰ ਤੋਂ ਲੈ ਕੇ ਥੱਲੇ ਤੱਕ। ਔਰ ਇਹ ਚੀਜ਼ਾਂ ਲਿਖੀਆਂ ਹੋਈਆਂ ਕਿ ਕੋਈ ਵੀ ਵਿਅਕਤੀ ਜਿਹੜਾ ਕੋਈ ਵੀ ਕਿੱਡੀ ਵੀ ਵੱਡੀ ਪੋਸਟ 'ਤੇ ਆ, ਕੋਈ ਕਿਤੇ ਵੀ ਹੈ, ਅਮੀਰ ਹੈ, ਗਰੀਬ ਹੈ, ਕੁਛ ਵੀ ਹੈ, ਉਹ ਸੰਵਿਧਾਨ ਤੋਂ ਉੱਪਰ ਨਹੀਂ ਹੈ। ਔਰ ਉਸ ਨੂੰ ਜਿਹੜਾ ਵੀ ਸਾਡੇ ਦੇਸ਼ ਦੇ ਵਿੱਚ ਬਸ਼ਿੰਦਾ ਜਿਹੜਾ ਕਿਸੇ ਜਾਤ ਦਾ ਹੋਵੇ, ਕਿਸੇ ਧਰਮ ਦਾ ਹੋਵੇ, ਕਿਸੇ ਜੈਂਡਰ ਦਾ ਹੋਵੇ, ਕਿਸੇ ਵੀ ਕਮਿਊਨਿਟੀ ਦਾ ਹੋਵੇ, ਕਾਸਟ ਦਾ ਹੋਵੇ, ਏਰੀਏ ਦਾ ਹੋਵੇ, ਉਹਨਾਂ ਸਾਰਿਆਂ ਨੂੰ ਰਾਈਟ ਜਿਹੜੇ ਬਰਾਬਰ ਹੈ, ਕਿਸੇ ਦੇ ਨਾਲ ਵੀ ਕਿਸੇ ਤਰ੍ਹਾਂ ਦਾ ਇਸ ਬੇਸ ਦੇ ਉੱਤੇ ਵਿਤਕਰਾ ਨਹੀਂ ਕੀਤਾ ਜਾ ਸਕਦਾ ਕਿ ਇਹ ਫਲਾਨੇ ਧਰਮ ਦਾ, ਇਹ ਫਲਾਨੇ ਮਜ਼ਹਬ ਦਾ, ਜਾਤ ਦਾ, ਇਲਾਕੇ ਦਾ, ਬੋਲੀ ਇਹ ਬੋਲਦਾ ਹੈ ਜਾਂ ਇਹ ਫਾਊਂਡੇਸ਼ਨਸ ਜਿਹੜੀਆਂ ਸਾਡੀਆਂ ਨੀਹਾਂ ਜਿਹੜੀਆਂ ਸਾਡੀਆਂ ਸੰਵਿਧਾਨ ਦੀਆਂ ਸੀ ਉਹ ਇਸ ਕਰਕੇ ਬੁਲਾਈਆਂ ਸੀ ਕਿ ਉਸ ਵੇਲੇ ਜਿਹੜੇ ਸਾਡੇ ਸੰਵਿਧਾਨ ਦੇ ਕਾੜੇ ਸੀ, ਸਾਡਾ ਸੰਵਿਧਾਨ ਤਾਂ ਸੰਵਿਧਾਨ ਦੇ ਲੋਕ ਹੁਣ ਪੀੜਤਾਂ ਦੇ ਲੋਕ ਕਹਿੰਦੇ ਸੀ। ਮੈਂ ਆ ਰਿਹਾ ਜੀ, ਮੈਂ ਉਹੀ ਗੱਲ ਕਰ ਰਿਹਾ ਕਿ ਸਾਡੇ ਸੰਵਿਧਾਨ ਦੇ ਕਾੜਿਆਂ ਨੂੰ ਇਹ ਗੱਲ ਦਾ ਪਤਾ ਸੀ ਕਿ ਅੱਜ ਤਾਂ ਅਸੀਂ ਬਣਾ ਰਹੇ ਹਾਂ ਪਰ ਫਿਊਚਰ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਕਿਤੇ ਨਾ ਕਿਤੇ ਇਸ ਤਰ੍ਹਾਂ ਦੇ ਹਾਲਾਤ ਪੈਦਾ ਹੋ ਸਕਦੇ ਆ, ਕਿਉਂਕਿ ਸਾਡਾ ਜਿਹੜਾ ਮਲਟੀਕਲਚਰਲ ਦੇਸ਼ ਹੈ, ਮਲਟੀਰਿਲੀਜੀਅਸ ਦੇਸ਼ ਹੈ, ਮਲਟੀਲਿੰਗੁਇਸਟਿਕ ਦੇਸ਼ ਹੈ, ਵੱਖ ਵੱਖ ਜਿਹੜੇ ਲੋਕ ਜਿਹੜੇ ਤਬਕਿਆਂ ਦੇ ਨਾਲ ਸੰਬੰਧ ਰੱਖਦੇ ਆ ਕਿ ਕਿਤੇ ਨਾ ਕਿਤੇ ਇਹੋ ਜਿਹੀ ਜਿਹੜੀਆਂ ਸੰਭਾਵਨਾ ਜਿਹੜੀਆਂ ਪੈਦਾ ਹੋ ਸਕਦੀਆਂ ਅਤੇ ਅਸੀਂ ਇਸ ਤਰ੍ਹਾਂ ਦਾ ਸੰਵਿਧਾਨ ਬਣਾ ਦਈਏ ਜਿਹਦੇ ਵਿੱਚ ਇਹ ਚੀਜ਼ਾਂ ਨਾ ਹੋਣ। ਕਾਨੂੰਨ ਦੇ ਤੁਸੀਂ ਕਿਹਾ
कानून साडे जिहड़े आ बहुत सख्त है, जिहड़े बने हुए आ हर चीज़ नूं डील करन वाले आ। पर समय समय से साडा संविधान यह भी जांच दिंदा कि जे जरूरत पैंदी है किसी चीज़ के उत्ते कि इस चीज़ लई कानून जिहड़ा है वह सख्त भी चाहिए। मैं यही कह रहा कि तुसी इहनूं सारा जिहड़ा फलैक्सीबल छड्ड दो, सख्त भी चाहिए। जिवें पिछे दिल्ली दे विच जिहड़ा निरपै वाला जिहड़ा कांड होया, होर इस तरह दीआं जिहड़ियां टैररिज्म दीआं वख्खरे वख्खरे जगह दे उत्ते बंदे बहुत मंग करदे पए आ, ओह करते उहदे उत्ते जिहड़ा वा कानून सख्त भी होना चाहिए। पर कानून सख्त जिहड़ा सारिआं दे लई होना चाहिए, उहदी स्पिरिट जिहड़ी इह ना होवे कि असी इक खास कम्यूनिटी नूं टारगेट करना, असी एक खास मनोरिटी करना या एक खास जी जात पात है उसनों असी जोड़ा वा वो टारगेट करना, वो सारिया के लिए ही बराबर हो। मैसेज पार्लीमेंट के वलों असैम्बलिया के वलों ये जाए कि हूएवर विल वायलेट दिस और हूएवर विल मिस यूज दिस यदा जोड़ा वा वो सारियां भुगतना। जी मैं थोड़ी लास्ट गल जी कहना चाहता, जी घटना हुई है यह हुण अज जी अमेंडमेंट चल रही थी उत्थे कि जिहड़ा प्रिवेंशन ऑफ अनलॉफुल एक्टिविटीज़ एक्ट है उहदे विच इक जिहड़ी तजवीज़ की है जिहड़ा पहले बहुत स्ट्रोंग है। पहले सी कि जिहड़ियां टैररिस्ट ऑर्गेनाइजेशन है जिहड़ियां दहशतगर्द जथेबंदियां दे उहनां दे उत्ते एक्शन लिया जाऊगा, अज उहदे जिहड़ी तजवीज़ इक जिहड़ी पास की उह है कि नहीं उहदे नाल दी नाल व्यक्तियां नूं भी जिहड़ा उह किहा जा सकदा कि इह जिहड़ा दहशतगर्द है दहशतगर्द हाँ सिंगल बंदा जिहड़ा इंडिविजुअल जिहड़ा है उन्हों भी किया जा सकता कि दहशतगर्द है ये जे दहशतगर्द जिहड़ियां ऑर्गेनाइजेशन ने अतवादी उन्होंने नाल संबंध है तो उसनों इंडिविजुअल भी टारगेट किया जा सकता। तुम अजक तो सोशल मीडिया कितने ना कि तुम जो मर्जी लभ के मैं कहना ईवन भारद्वाज के फोन तो भी चकोगे ना समार्टफोन के कितने ना कि कोई ना कोई चीज़ जी लभ सकती है। जो तुम किसी को टारगेट करना है किसी को फसाना है तो यह जो मिसयूज होने का खतरा सही नहीं लग रही है, अदरवाइज पहले ही जिहड़ियां चीज़ां जिहड़ियां वह साडे विच है। एक मैं उदाहरण दिना कि कल परसों एक साडी नैशनल इन्वेस्टिगेटिंग एजेंसी है NIA सेंटर की उन्होंने जिहड़ा तमिलनाडु के बहुत जगह के उत्ते जिहड़े रेड किए उत्थे कुछ जिहड़े जिहड़े शक्की कुछ दहशतगर्द से उन्होंने लगा कि इन्हां दे लिंक है उत्थे अटैक किए तो एक कोई मेरे वर्गा बैठा उन्होंने जिहड़ा एक पोस्ट जिहड़ी पा दित्ती इहदे उत्ते कि इह जिहड़े अटैक है गलत होए तो ये नहीं सी होने चाहिए। हुण उस नूं जिहड़ा अज गिरफ़्तार कर लिया गया, मतलब तुसी तुहाडा राइट है क्रिटिसाइज़ करन दा ईवन अप टू प्राइम मिनिस्टर, तो जे तुसी जिहड़ा एक NIA नूं जिहड़ा क्रिटिसाइज़ करता कि इन्हां दा गलत है, असी रोज़ ही इत्थे SSP नूं DGP नूं रोज़ असी कहने कि हाँ इन्होंने आ गलत किया है कर रहे हैं किसी नूं जिहड़ा मिसयूज़ कर रहे हैं जां फसा रहे हैं, तो जे उत्थे हो गया तो मैं इस गल ते नहीं गा कि मैं जिहड़ी आ वो पए नूं नहीं जिवें कहिंदे कि सह नूं नहीं रोंदी मैं पए नूं रोंदी आ कि जे एक जिहड़ा इहदा पया इस तरह का बन गया, जे एक वर्तारा ट्रेंड इस तरह का बन गया तो साडे देश दे विच जिहड़ा साडी संविधान की स्पिरिट है उहदे लई इह खतरा होगा, उहदे लई खतरा हैगा। प्रसमनजीत सिंह, मॉब लिंचिंग दा जो जवाब सरकार दिंदी है, सरकार इह जवाब दिंदी है त्रिपुरा वैसट बंगाल, सरकार इह जवाब दिंदी केरला, इहदा मतलब की है? नहीं नहीं देखो उस सारी जगह आ रहे से सारी जगह हैगी है, जिहड़ी ये नहीं है कि भी जिहड़ी सरकार आ वो करवा रही है जां सरकार दी शह नाल हो रहा है। मैं नहीं कह रहा कि जिहड़ी जिथे बाकी जगह भी हो रही है जिथे बीजेपी दी शह नाल नहीं हो रहा तो फिर किंदी साजिश दे नाल हो रहा है? RSS दे पिछे आ जां जिहड़ी जिस तरह विश्व हिंदू परिषद जिहड़ियां ऑर्गेनाइजेशन आ जिहड़े ये तो इन्नी हालत खराब हो गई है कि मोदी जी नूं खुद उन्हां दे जिहड़े आम बंदे उन्हां दे डिफेंस विच आउणा पिया जदों राजपुरे विच भी गल होई सीगी इत्थे लगातार, और कुछ लोगों का तो इस किस्म का अपनी सिक्योरिटी लैण लई शिवसेना दे आपां इत्थे जाणदे पंजाब च जाणदे आ किन्ने बंदियां ने इहो जिहा कुछ अपनियां इधर उधर करके अपनियां नाल गनमैन रखे आ सिक्योरिटी रखी हुई है 10 बंदे नहीं होंदे पिछे असीं जी आ असीं इस धड़े नाल आ असीं इस ऑर्गेनाइजेशन नूं बिलोंग करदे बहुत कुछ चल रहा। इस करके जिहड़ा ये कहना कि फलानी स्टेट दे विच फलानी स्टेट करवा रही ये नहीं है गई, जिथे जिथे भी बरादरी बैठी हुई है कोई भी हुण ये नहीं मैं कह रहा कि कांग्रेस वेले दंगे नहीं सी, कांग्रेस वेले भी कम्यूनल दंगे होंदे सी, कांग्रेस वेले भी घट गिणतियां नाल किसे ना किसे नाल वितकरा किसे रूप दे विच रहिंदा सी। कांग्रेस सवाल करदी पई है कि पिछले 5 साल च वध गए, नहीं मैं यही गल कहना पर जिहड़ा हुण हो रहा हुण इस नूं करन दा इक मकसद लग गया, उदों मकसद अलग सी उदों वोटां तक सीमित सी हुण वोटां तक नहीं है, हुण एक हिंदू स्टेट बनाउण वाल कदम हैगे आ। ठीक है, मैं इस सवाल ते आ रहा विजय भारद्वाज साहब, तुसीं इस सवाल नाल इतफाक रखदे हो कि हिंदू स्टेट दे हिंदू राष्ट्र बनाउण दे लई सब कुछ किया जा रहा है?
मार्क्सिस्टां दा देश द्रोही ताकतां दा जिहड़े लोग हिंदुस्तान दे अंदर बुरा हाल करना चाहते हैं नफरत करते हैं फंडिंग जी है इस्लामिक देशा तो होंगी है इन्होंने जी फंडिंग है ईसाई देशा तो नहीं हिंदू कोई मार्क्सिस्ट वर्ग ही है सिख है ਤੁਹਾਡੇ ਵਰਗੇ ਹਿੰਦੂ ਹੈ ਜਿਹਨਾਂ ਨੂੰ ਹਿੰਦੂ ਧਰਮ ਨਾਲ ਕੋਈ ਮਤਲਬ ਨਹੀਂ ਹੈ ਹਿੰਦੂ ਦੇਵੀ ਦੇਵਤਾ ਦਾ ਮਤਲਬ ਨਹੀਂ ਆਪਾਂ ਮਾਰਕਸਿਸਟ ਦੀ ਪਰਿਭਾਸ਼ਾ ਦੀ ਗੱਲ ਕਰ ਲਈ ਮੈਨੂੰ ਲੱਗਦਾ ਪਹਿਲਾਂ ਮੈਂ ਥੋੜਾ ਮੇਰੀ ਗੱਲ ਸੁਣੋ ਇਹਦੇ ਅੰਦਰ ਕੀ ਹੈ ਜਿਹੜਾ ਹੁਣ ਆਪਾਂ ਜਿਹੜਾ ਮੇਨ ਮੁੱਦਾ ਹੈ ਉਹ ਹੈ ਮੌਬ ਲਿੰਚਿੰਗ ਦਾ ਮੌਬ ਲਿੰਚਿੰਗ ਸਿਰਫ ਹਿੰਦੂਆਂ ਨੂੰ ਬਦਨਾਮ ਕਰਨ ਵਾਸਤੇ ਮੌਬ ਲਿੰਚਿੰਗ ਦਾ ਨਾਮ ਲਿੱਤਾ ਜਾਂਦਾ ਆ ਮੇਰੇ ਕੋਲ ਪਈ ਹੋਈ 8 ਜਨਵਰੀ ਨੂੰ ਮਲਾੜ ਦੇ ਅੰਦਰ ਉੱਥੇ ਪੈਟਰੋਲ ਪੰਪ ਦੇ ਉੱਤੇ ਮੁਸਲਮਾਨ ਇਕੱਠੇ ਹੋ ਕੇ ਜਾਂਦੇ ਆ ਉੱਥੇ ਜਾ ਕੇ ਕਿਉਂਕਿ ਉਹਨਾਂ ਨੇ ਨਮਾਜ਼ ਪੜ੍ਹਨੀ ਹੈ ਨਮਾਜ਼ ਪੜ੍ਹਨ ਦਾ ਟਾਈਮ ਉਹਦਾ ਨਿਕਲਦਾ ਜਾ ਰਿਹਾ ਸੀਗਾ ਉਹਨਾਂ ਨੇ ਪਹਿਲਾਂ ਸਾਰੀ ਮੌਮ ਨੇ ਪੈਟਰੋਲ ਪੰਪ ਦੇ ਬੱਚਿਆਂ ਦੇ ਉੱਤੇ ਅਟੈਕ ਕੀਤਾ ਜਿਹੜੇ ਉੱਥੇ ਕੰਮ ਕਰਦੇ ਸੀਗੇ ਫਿਰ ਉੱਥੇ ਜਿਹੜੀ ਭੀੜ ਖੜੀ ਸੀਗੀ ਕਿਉਂਕਿ ਮੁਸਲਮਾਨ ਜਿਹੜੇ ਆ ਮੋਸਟਲੀ ਤੁਸੀਂ ਪਾਦਰ ਸਾਹਿਬ ਤੁਸੀਂ ਇਹ ਕਹਿਣਾ ਚਾਹ ਰਹੇ ਹੋ ਕਿ ਇਕੱਲੇ ਮੁਸਲਮਾਨ ਮੌਬ ਲਿੰਚੀ ਦਾ ਸ਼ਿਕਾਰ ਨਹੀਂ ਹੋ ਰਹੇ ਹਿੰਦੂ ਵੀ ਹੋ ਰਹੇ ਹਿੰਦੂ ਵੀ ਮੌਬ ਲਿੰਚੀ ਦਾ ਸ਼ਿਕਾਰ ਹੋ ਰਹੇ ਆ ਆ ਹੁਣ ਤੁਸੀਂ ਦੇਖੋ ਮਥਰਾ ਦੇ ਵਿੱਚ ਲੱਸੀ ਪੀਣਗੇ ਨਮਾਜ਼ ਪੜ੍ਹ ਕੇ ਆਏ ਲੱਸੀ ਪੀਣਗੇ ਉਹਨਾਂ ਨੇ 15 ਬੰਦਿਆਂ ਨੇ ਲੱਸੀ ਪੀਤੀ ਔਰ ਜਿਹੜੇ ਪੈਸੇ ਮੰਗ ਲਿੱਤੇ ਉਹ ਪੂਰੀ ਦੀ ਪੂਰੀ ਭੀੜ ਤੰਤਰ ਨੇ ਉਹਨਾਂ ਨੂੰ ਮਾਰ ਦਿੱਤਾ ਛੋਟਾ ਜਿਹਾ ਬ੍ਰੇਕ ਲੈਣੇ ਬ੍ਰੇਕ ਤੋਂ ਵਾਪਸ ਆਵਾਂਗੇ ਪਤਾ ਨਹੀਂ ਲੱਸੀ ਮਾਸ ਇਹਨਾਂ ਚੀਜ਼ਾਂ ਤੇ ਚਰਚਾ ਹੋ ਰਹੀ ਹੈ ਸਾਡੇ ਮੁਲਕ ਦੇ ਵਿੱਚ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਤੁਹਾਨੂੰ ਅਸੀਂ ਜਾਗਰੂਕ ਕਰ ਸਕੀਏ ਅਸੀਂ ਇਸ ਲਈ ਚਰਚਾ ਕਰ ਰਹੇ ਹਾਂ ਕਈ ਚਰਚਾ ਇਸ ਲਈ ਕਰਦੇ ਆ ਕਿ TRP ਵੱਧਦੀ ਹੈਗੀ TRP ਲਈ ਨਹੀਂ ਕਰ ਰਹੇ ਅਸੀਂ ਤੁਹਾਨੂੰ ਜਾਗਰੂਕ ਕਰਨ ਲਈ ਚਰਚਾ ਕਰ ਰਹੇ ਬ੍ਰੇਕ ਤੋਂ ਵਾਪਸ ਆ ਰਹੇ ਸਵਾਲ ਇੱਕੋ ਪੁੱਛੇ ਸਵਾਲ ਅਸੀਂ ਇਹ ਪੁੱਛ ਰਹੇ ਹਾਂ ਕਾਨੂੰਨ ਹੱਥ 'ਚ ਲੈਣ ਵਾਲੇ ਭੀੜ ਤੰਤਰ ਨੂੰ ਕਾਬੂ ਕਰਨ ਲਈ ਕਿਹੜੀ ਸ਼ਕਤੀ ਜ਼ਰੂਰਤ ਹੈਗੀ ਹੈ ਬਾਟ ਸਾਹਿਬ ਇੱਕ ਮੌਬ ਲਿੰਚਿੰਗ ਅਤੇ ਮੌਬ ਵਾਇਲੈਂਸ ਇਹਨਾਂ ਵਿੱਚ ਫਰਕ ਸਮਝਾ ਸਕਦੇ ਹੋ ਜਾਂ ਇੱਕੋ ਚੀਜ਼ ਹੈ ਮੌਬ ਲਿੰਚਿੰਗ ਐਂਡ ਮੌਬ ਵਾਇਲੈਂਸ मेरा ख्याल है कि दोनों एक दूजे नाल जुड़े हुए हैं दोनों चीज़ां जिहड़ियां एक दूसरे नाल जुड़ियां हुई हैं असीं इन्हां नूं अलग अलग करके वो नहीं देख सकते साडे मुल्क दे विच लिंचिंग हो रही है वायलेंस हो रही है दोनों ही मैं कहांगा कि दोनों ही जिहड़ा वा ये पार्ट है और मैं जिहड़ा ना इसकी बैकग्राउंड से जरूर जाना चाहांगा कि एक जिहड़ा पिछले समय दे विच एक लग रहा है कि एक डर दा माहौल मिनोरिटीज़ नूं ते दलितां नूं ਅਤੇ ਹੋਰ ਜਿਹੜੇ ਘੱਟ ਗਿਣਤੀ ਟ੍ਰਾਈਬਲਸ ਜਿਹੜੇ ਖਾਸ ਕਰਕੇ ਉਹਨਾਂ ਦੇ ਵਿੱਚ ਇੱਕ ਮਾਹੌਲ ਜਿਹੜਾ ਨਾ ਇੱਕ ਅਸੁਰੱਖਿਆ ਦਾ ਮਾਹੌਲ ਜਿਹੜਾ ਪੈਦਾ ਪਿਛਲੇ ਸਮੇਂ ਦੇ ਵਿੱਚ ਹੋਇਆ ਅਨਫੋਰਚੁਨੇਟਲੀ ਜਿਹੜਾ ਕਿ ਸਾਡੀ ਜਿਹੜੀ ਬੇਸਿਕ ਜਿਹੜਾ ਸਾਡਾ ਸੰਵਿਧਾਨ ਦੀ ਫਾਊਂਡੇਸ਼ਨ ਜਾਂ ਸਾਡਾ ਜਿਹੜਾ ਹਿੰਦੁਸਤਾਨ ਦਾ ਕਲਚਰ ਹੈ ਜਿਹੜੀ ਸਾਡੀ ਓਲਡ ਸੱਭਿਅਤਾ ਜਿਹਦੇ ਵਿੱਚ ਇਕੱਠੇ ਰਹਿਣ ਦਾ ਆਪਸ ਵਿੱਚ ਮੇਲ ਜੋਲ ਦਾ ਇਕੱਠੇ ਰੱਖਣ ਦਾ ਆਪਸ ਵਿੱਚ ਭਰਾਤਰੀ ਤਰੀਕੇ ਨਾਲ ਰਹਿਣ ਦਾ ਉਹ ਜਿਹੜਾ ਇੱਕ ਲੰਮੇ ਸਮੇਂ ਦੀ ਸਾਡਾ ਜਿਹੜਾ ਇਤਿਹਾਸ ਹੈ ਜਿਹਦੇ ਵਿੱਚ ਹਮਲਾਰ ਆਉਂਦੇ ਵੀ ਰਹੇ ਅਸੀਂ ਉਹਨਾਂ ਨਾਲ ਲੜਦੇ ਵੀ ਰਹੇ ਕੁਝ ਇੱਥੇ ਵੱਸਦੇ ਵੀ ਰਹੇ ਇਹ ਸਾਰਾ ਜਿਹੜਾ ਪ੍ਰੋਸੈਸ ਹੈ ਬੜੀ ਲੰਮਾ ਇਹਦਾ ਇਤਿਹਾਸ ਹੈ ਮੈਂ ਉਹਦੇ ਵਿੱਚ ਨਹੀਂ ਜਾਣਾ ਚਾਹੁੰਦਾ ਤੁਸੀਂ ਸਾਡੇ ਪੰਜਾਬ ਦੇ ਵਿੱਚ ਹੀ ਵੇਖ ਲਓ ਪੰਜਾਬ ਦੇ ਵਿੱਚ ਕੋਈ ਵੀ ਮਜ਼ਬ ਦਾ ਲੋਕ ਹੋਵੇ ਫਾਰ ਐਗਜ਼ਾਮਪਲ ਜਿਹੜਾ ਪਿੰਡਾਂ ਦੇ ਵਿੱਚ ਜਿਹੜਾ ਇੱਕ ਆਮ ਸਿੱਖ ਪਰਿਵਾਰ ਦੇ ਵਿੱਚ ਰਹਿੰਦਾ ਹੈ ਉਹ ਜੇ ਉੱਥੇ ਨੌ ਗਜੀਆ ਪੀਰ ਹੈ ਨਾ ਉਹਦੀ ਮਜ਼ਾਰ 'ਤੇ ਵੀ ਜਾਂਦਾ ਉਹ ਜਿਹੜਾ ਵਾ ਮੰਦਰ ਦੇ ਵਿੱਚ ਵੀ ਜਾਂਦਾ ਉਹ ਮਾਤਾ ਰਾਣੀ ਦਾ ਮੰਦਰ ਹੈ ਜੇ ਉਹਦੇ ਵਿੱਚ ਵੀ ਜਾਂਦਾ ਉਹ ਜੇ ਉੱਥੇ ਹੁਣ ਕਾਫੀ ਚਰਚਸ ਬਣ ਰਹੀਆਂ ਵਾ ਉਹ ਉੱਥੇ ਵੀ ਜਿਹੜਾ ਵਾ ਉਹ ਜਾ ਰਿਹਾ ਗੁਰਦੁਆਰਾ ਸਾਹਿਬ ਦੇ ਵਿੱਚ ਵੀ ਜਾ ਰਿਹਾ ਇਸੇ ਤਰ੍ਹਾਂ ਪਰ ਸੰਤੁਸ਼ਟੀ ਦੀ ਗੱਲ ਹੈ ਨਾ ਕਿ ਪੰਜਾਬ ਜਾਂ ਪੰਜਾਬੀ ਖਿੱਤੇ ਦੇ ਵਿੱਚ ਇਹੋ ਚੀਜ਼ਾਂ ਹਜੇ ਆਪਣਾ ਪ੍ਰਭਾਵ ਨਹੀਂ ਜਮਾ ਸਕੀ ਇਹ ਨਹੀਂ ਜਮਾ ਸਕੀ ਕਿਉਂਕਿ ਇੱਥੇ ਜਿਹੜਾ ਇੱਕ ਬੜਾ ਇਤਿਹਾਸ ਗੁਰੂ ਨਾਨਕ ਦਾ ਬਾਬੇ ਫਰੀਦ ਦਾ ਅਤੇ ਹੋਰ ਜਿਹੜੇ ਕਬੀਰ ਬਾਬਾ ਕਬੀਰ ਦਾ ਅਤੇ ਹੋਰ ਜਿਹੜੇ ਜਿਹੜੀਆਂ ਪਰਸਨੈਲਿਟੀਜ਼ ਹੋਈਆਂ ਸਾਡੇ ਜਿਹੜੇ ਸ਼ਹੀਦ ਹੋਏ ਇੱਕ ਜਿਹੜਾ ਫਰੀਡਮ ਸਟਰਗਲ ਦਾ ਸਾਡਾ ਜਿਹੜਾ ਇਤਿਹਾਸ ਰਿਹਾ ਜਿਹਦੇ ਵਿੱਚ ਹਰ ਕਮਿਊਨਿਟੀ ਨੇ ਕੁਰਬਾਨੀਆਂ ਦਿੱਤੀਆਂ ਨੇ ਸਾਡੇ ਗੁਰੂਆਂ ਦਾ ਜਿਹੜਾ ਇਤਿਹਾਸ ਰਿਹਾ ਸਾਡੀ ਇੱਕ ਲੜਾਈ ਹਮਲਾਵਰਾਂ ਨਾਲ ਜਿਹੜੀ ਇਕੱਠੀ ਹੋ ਕੇ ਲੜੀ ਉਹਦਾ ਇੱਕ ਜਿਹੜਾ ਬਹੁਤ ਵੱਡਾ ਪ੍ਰਭਾਵ ਜਿਹੜਾ ਸਾਡੇ ਵਿੱਚ ਹੈ ਮੈਂ ਇਹ ਵੀ ਦੱਸ ਦੇਵਾਂ ਭਾਰਤਵਾਦ ਜੀ ਨੂੰ ਕਿ ਜਦੋਂ ਅੱਤਵਾਦ ਦਾ ਪੰਜਾਬ ਦੇ ਵਿੱਚ ਜਿਹੜਾ ਦੌਰ ਸੀ ਉਸ ਸਮੇਂ ਦੇ ਵਿੱਚ ਔਰ ਇੱਥੇ ਉਹਨਾਂ ਜਿਹੜੇ ਘੱਟ ਗਿਣਤੀਆਂ ਪੰਜਾਬ ਦੇ ਵਿੱਚ ਖਾਸ ਕਰਕੇ ਜਿਹੜਾ ਬਾਰਡਰ ਬੈਲਟ ਹੈ ਜਿੱਥੇ ਮੈਂ ਬਿਲੋਂਗ ਕਰਦਾ ਉੱਥੇ ਜਿਹੜੀਆਂ ਘੱਟ ਗਿਣਤੀਆਂ ਕਸਬਿਆਂ ਦੇ ਵਿੱਚ ਸੀ ਉਹਨਾਂ ਨੂੰ ਕਿਹਾ ਕਿ ਤੁਸੀਂ ਭੱਜੋ ਇੱਥੋਂ ਛੱਡ ਕੇ ਅਤੇ ਚਲੇ ਜਾਓ ਇੱਥੋਂ ਉੱਥੇ ਸਭ ਤੋਂ ਵੱਧ ਜੇ ਕੋਈ ਲੜੇ ਆ ਨਾ ਉਸ ਗੱਲ ਦੇ ਉੱਤੇ ਭਾਰਦਵਾਜ ਜੀ ਦਾ ਆਪਣਾ ਇੱਕ ਬਣਿਆ ਹੋਊਗਾ ਇੰਪ੍ਰੈਸ਼ਨ ਮਾਰਕਸਿਸਟਾਂ ਬਾਰੇ ਪਰ ਮੈਂ ਉਸ ਇਲਾਕੇ ਦਾ ਮੈਂ ਜਾਣਦਾ ਕਿ ਸਭ ਤੋਂ ਵੱਧ ਉੱਥੇ ਜਿਹੜੇ ਕਮਿਊਨਿਸਟ ਸੀ
ਉਹ ਲੜੇ ਅੱਤਵਾਦੀਆਂ ਦੇ ਖਿਲਾਫ ਕਿ ਨਹੀਂ ਗੰਦ ਪਾਇਆ ਸੀਗਾ ਪੰਜਾਬ ਦੇ ਵਿੱਚ ਸਟਾਰਟਿੰਗ ਕਮਿਊਨਿਸਟਾਂ ਦੀ ਸੀਗੀ ਸੁਣ ਲਓ ਤੁਸੀਂ ਉਹਨਾਂ ਨੂੰ ਡਿਫੈਂਡ ਕਰਦੇ ਹੋ ਸੁਣ ਲਓ ਸਟਾਰਟਿੰਗ ਕਮਿਊਨਿਸਟਾਂ ਨੇ ਕੀਤੀ ਇੱਥੇ ਨਕਸਲਾਈਟ ਮੂਵਮੈਂਟ ਚਲਾਈ ਗਏ ਨੇ ਨਕਸਲਾਈਟ ਮੂਵਮੈਂਟ ਦੀ ਗੱਲ ਨਹੀਂ ਕਰ ਰਿਹਾ ਜੀ ਮੈਂ ਨਕਸਲਾਈਟ ਮੂਵਮੈਂਟ ਚਲਾਉਣ ਵਾਲੇ ਕੌਣ ਸੀਗੇ ਮੈਂ ਖਾਲਿਸਤਾਨੀਆਂ ਦੀ ਗੱਲ ਕਰ ਰਿਹਾ ਖਾਲਿਸਤਾਨੀਆਂ ਦੀ ਗੱਲ ਕਰ ਰਿਹਾ ਤੁਸੀਂ ਸੁਣ ਲਓ ਪਰਦਾ ਮੈਂ ਆ ਰਿਹਾ ਜਵਾਬ ਦੇ ਦਿਓ ਮੈਂ ਪਹਿਲਾਂ ਹੀ ਕਿਹਾ ਸੀ ਮੈਂ ਪੀੜ ਤੰਤਰ ਵਾਲਾ ਕੰਮ ਨਹੀਂ ਕਰਦਾ ਮੈਂ ਵੀ ਇੱਥੇ ਪੀੜ ਸੱਦ ਲੈਂਦਾ ਮੈਂ ਤੇ ਪੀੜ ਸੱਦ ਲੈਂਦਾ ਨਹੀਂ ਉੱਥੇ ਜਿਹੜਾ ਵਾ ਸਿੱਖਾਂ ਨੇ ਪਿੰਡਾਂ ਦੇ ਵਿੱਚ ਕਸਬਿਆਂ ਦੇ ਵਿੱਚ ਡਟ ਕੇ ਹਿੰਦੂ ਭਰਾਵਾਂ ਦੇ ਨਾਲ ਖੜੇ ਕਿ ਅਸੀਂ ਤੁਹਾਡੇ ਨਾਲ ਆ ਤੁਹਾਡੇ ਦੇ ਉੱਤੇ ਬਿਲਕੁਲ ਕੋਈ ਜਿਹੜਾ ਅਸੀਂ ਨਹੀਂ ਹੋਣ ਦੇਵਾਂਗੇ ਰਹੋ ਇੱਥੇ ਤੁਹਾਡਾ ਰਹਿਣਾ ਜ਼ਰੂਰੀ ਹੈ ਔਰ ਪਿੰਡਾਂ ਦੇ ਵਿੱਚ ਜਿਹੜਾ ਵਾ ਲੋਕ ਵਸੇ ਔਰ ਕਈਆਂ ਨੂੰ ਜਿਹੜਾ ਮਾਰਿਆ ਵੀ ਗਿਆ ਇਸ ਗੱਲ ਦੇ ਉੱਤੇ ਕਿ ਤੁਸੀਂ ਇਹਨਾਂ ਨੂੰ ਪ੍ਰੋਟੈਕਸ਼ਨ ਕਰ ਦਿਓ ਇਹ ਸਾਡਾ ਇਤਿਹਾਸ ਹੈ ਪੰਜਾਬ ਦਾ ਵੀ ਔਰ ਹਿੰਦੁਸਤਾਨ ਵੀ ਇਹਦੇ ਤੋਂ ਬਾਹਰ ਨਹੀਂ ਹੈ ਅਸੀਂ ਜੇ ਲੜਾਈ ਮੈਨੂੰ ਲੱਗਦਾ ਬਾਰਸਾ ਮੈਨੂੰ ਲੱਗਦਾ ਕਿ ਪੰਜਾਬ ਬੈਸਟ ਐਗਜ਼ਾਮਪਲ ਹੈ ਇਸ ਵਕਤ ਮੁਲਕ ਦੇ ਵਿੱਚ ਕਮਿਊਨਲ ਹਾਰਮੋਨੀ ਦੀ ਤੇ ਮੈਨੂੰ ਲੱਗਦਾ ਸ਼ਾਇਦ ਪੰਜਾਬੀਆਂ ਤੋਂ ਪੰਜਾਬ ਤੋਂ ਸਿੱਖਣ ਦੀ ਜ਼ਰੂਰਤ ਹੈ ਸਿੱਖਣ ਦੀ ਜ਼ਰੂਰਤ ਆ ਬਾਕੀ ਜਗ੍ਹਾ ਦੇ ਉੱਤੇ ਵੀ ਕਿ ਤੁਸੀਂ ਇਸ ਗੱਲ ਤੋਂ ਲੋਕਾਂ ਨੂੰ ਮਾਰ ਰਹੇ ਹੋ ਕਿ ਉਹ ਪਤਾ ਨਹੀਂ ਕਿਸ ਚੀਜ਼ ਦਾ ਮੀਟ ਰਿਹਾ ਉਹ ਕੀ ਖਾ ਰਿਹਾ ਵਾ ਕੀ ਨਹੀਂ ਖਾ ਰਿਹਾ ਕੀ ਪਹਿਨ ਰਿਹਾ ਇਹ ਇੱਕ ਜਿਹੜਾ ਵਿਜੇ ਪਰਦਾ ਸਾਹਿਬ ਤੁਸੀਂ ਪੰਜਾਬ ਨਾਲ ਹੀ ਤਾਲੁਕ ਰੱਖਦੇ ਹੋ ਵਿਜੇ ਪਰਦਾ ਸਾਹਿਬ ਇਹ ਖੁਸ਼ੀ ਦੀ ਤੇ ਸੰਤੁਸ਼ਟੀ ਦੀ ਗੱਲ ਹੈਗੀ ਹੈ ਨਾ ਕਿ ਪੰਜਾਬ ਉਹਨਾਂ ਸਭ ਚੀਜ਼ਾਂ ਤੋਂ ਪਾਸੇ ਹੈਗਾ ਜਿਸ ਦੇ ਉੱਤੇ ਮੁਲਕ ਵਿੱਚ ਬਹਿਸ ਚੜੀ ਹੋਈ ਆ ਨਹੀਂ ਜਿੱਦਾਂ ਬਾਠ ਸਾਹਿਬ ਗੱਲ ਕਰ ਰਹੇ ਸੀਗੇ ਪੰਜਾਬ ਦੀ ਦੱਸਦੇ ਪਏ ਸੀਗੇ ਮੈਂ ਤੁਹਾਨੂੰ ਦਿੱਲੀ ਦੀ ਗੱਲ ਦੱਸਦਾ ਮੈਂ 1984 ਦਿੱਲੀ ਵਿੱਚ ਸੀਗਾ ਜ਼ਿਲ੍ਹੇ ਦਿੱਲੀ ਦੇ ਵਿੱਚ ਸਿੱਖਾਂ ਨੂੰ ਮਾਰਨ ਦੇ ਦੰਗੇ ਉੱਥੇ ਦੰਗਾ ਨਹੀਂ ਕਿਹਾ ਜਾਏਗਾ ਨਰਸਹਾਰ ਕੀਤਾ ਗਿਆ ਉੱਥੇ ਅਸੀਂ ਸੀਗਾ ਮੈਂ ਪਰਿਵਾਰ ਮੇਰਾ ਵੱਡਾ ਬ੍ਰਦਰ ਆਰਮੀ ਠੀਕ ਹੈ ਅਸੀਂ ਜਾ ਕੇ ਯਮੁਨਾ ਦੇ ਕਲੋਨੀ ਦੇ ਵਿੱਚੋਂ ਸਿੱਖ ਪਰਿਵਾਰਾਂ ਨੂੰ ਕਿੱਦਾਂ ਕੱਢ ਕੇ ਲੈਂਦਾ ਔਰ ਮੇਰੇ ਘਰ ਦੇ ਵਿੱਚ ਮੈਂ ਕਿਰਾਏ 'ਤੇ ਰਹਿੰਦਾ ਸੀਗਾ ਮੋਰ ਐਨਕਲੇਵ ਦੇ ਵਿੱਚ ਮੇਰੇ ਘਰ ਦੇ ਵਿੱਚ ਅਸੀਂ ਸਿੱਖ ਪਰਿਵਾਰਾਂ ਨੂੰ ਆਪਣੇ ਘਰ ਦੇ ਵਿੱਚ ਰੱਖਿਆ ਜਿਹੜੇ ਇਹ ਨਹੀਂ ਵੀ ਆਮ ਬੰਦੇ ਨੂੰ ਨਹੀਂ ਹਿੰਦੂਆਂ ਨੇ ਪ੍ਰੋਟੈਕਟ ਕੀਤਾ ਬਿਲਕੁਲ ਠੀਕ ਹੈ ਅਸੀਂ ਕੀਤਾ ਮਤਲਬ ਕਿ ਕਹਿਣ ਦਾ ਮਤਲਬ ਇਹ ਹੈ ਇਹ ਕੋਈ ਦੱਸਣ ਦੀ ਗੱਲ ਨਹੀਂ ਹੈ ਅਸਲੀਅਤ ਇਹ ਹੈ ਵੀ ਇੱਕ ਮਾਹੌਲ ਜਿਹੜਾ ਬਣਦਾ ਪਿਆ ਵੀ ਹਿੰਦੂਆਂ ਦੇ ਉੱਤੇ ਅਟੈਕ ਕੀਤਾ ਜਾਏ ਹਿੰਦੂਆਂ ਨੂੰ ਬਦਨਾਮ ਕੀਤਾ ਜਾਏ ਜੈ ਸ਼੍ਰੀ ਰਾਮ ਦੱਸੋ ਜੈ ਸ਼੍ਰੀ ਰਾਮ ਦੇ ਉੱਤੇ ਕਹਿ ਰਹੇ ਵੀ ਇਹਦੇ ਨਾਲ ਡਰਦਾ ਮਾਹੌਲ ਬਣਦਾ ਪਿਆ ਨਹੀਂ ਇੱਕ ਮਿੰਟ ਪਰ ਦੱਸੋ ਆਪਾਂ ਪੁਆਇੰਟ ਟੂ ਪੁਆਇੰਟ ਗੱਲ ਕਰ ਲਈਏ ਜੈ ਸ਼੍ਰੀ ਰਾਮ ਕਿਸੇ ਨੂੰ ਜ਼ਬਰਦਸਤੀ ਉਹਨਾਂ ਤੋਂ ਘਵਾਉਣਾ ਇਹ ਕਿੱਥੋਂ ਦਾ ਬਹੁਤ ਮਾੜੀ ਗੱਲ ਹੈ ਔਰ ਇਹ ਇੱਕ ਸਾਜਿਸ਼ ਹੈ ਜੇ ਮੈਂ ਆਪਣੇ ਸੰਗਠਨ ਵੱਲੋਂ ਕਹਿੰਦਾ ਮੈਂ ਅੱਜ ਤੀਕਰ ਕਿਸੇ ਨੂੰ ਜ਼ਬਰਦਸਤੀ ਨਹੀਂ ਕਹਿ ਦਿੱਤੀ ਵੀ ਜੈ ਸ਼੍ਰੀ ਰਾਮ ਨਾ ਸਾਡੇ ਬੰਦੇ ਕਰਦੇ ਆ ਇੱਕ ਸ਼ਰਿਅੰਤਰਕਾਰੀ ਲੋਕ ਹੈ ਕੌਣ ਸ਼ਰਿਅੰਤਰ ਕੌਣ ਕਰ ਰਿਹਾ ਨਹੀਂ ਇਹ ਕਰਦੇ ਪਏ ਆ ਇਹ ਕਾਮਰੇਡ ਕਰਦੇ ਪਏ ਆ ਔਰ ਇਹ ਈਸਾਈ ਕਰਦੇ ਪਏ ਆ ਇਹ ਮੁਸਲਮਾਨ ਕਰਦੇ ਪਏ ਆ ਜਾਣ ਜਾਣ ਕੇ ਵਿੱਚ ਵੜ ਕੇ ਇਹ ਤਾਂ ਫਿਰ ਨਫ਼ਰਤ ਵਾਲੀ ਨਫ਼ਰਤ ਫੈਲਾਉਣ ਦੀ ਗੱਲ ਕਰਦੇ ਪਏ ਆ ਇਹ ਕਰਦੇ ਆਪਾਂ ਵੀ ਨਫ਼ਰਤ ਹੀ ਫੈਲਾ ਰਹੇ ਹਾਂ ਨਾ ਬਿਲਕੁਲ ਨਫ਼ਰਤ ਨਹੀਂ ਫੈਲਾ ਰਹੇ ਇਹਦੇ ਅੰਦਰ ਕਰਦੇ ਕੀ ਹੈ ਇਹ ਵੀਡੀਓ ਮੇਰੀ ਗੱਲ ਸੁਣੋ ਵੀਡੀਓਗ੍ਰਾਫੀ ਇਹ ਕਰਕੇ ਦਿਖਾਉਂਦੇ ਵੀ ਜੈ ਸ਼੍ਰੀ ਰਾਮ ਬੋਲ ਜੈ ਸ਼੍ਰੀ ਰਾਮ ਬੋਲ ਸੈਕਸ਼ਨ ਦੇ ਵਿੱਚ ਵੰਡਤਾ ਨਾ ਅਸੀਂ ਤਾਂ ਮੁਲਕ ਨੂੰ ਇਕੱਠਾ ਕਰਨਾ ਤਾਂ ਫਿਰ ਵੰਡੀ ਜਾਂਦੇ ਆ ਕਿਉਂ ਵੰਡਦੇ ਪਏ ਆ ਇਹ ਸਾਜਿਸ਼ ਹੋ ਰਹੀ ਹੈ ਹਿੰਦੂਆਂ ਦੇ ਖਿਲਾਫ ਸਾਜਿਸ਼ ਹੋ ਰਹੀ ਹੈ ਪੂਰੇ ਵਰਲਡ ਦੇ ਵਿੱਚ ਹਿੰਦੂ ਬਹੁਤ ਗਿਣਤੀ ਹੈ ਪਰਦਾ ਸਾਹਿਬ ਵੈਸੇ ਮੈਂ ਇਹ ਹਿੰਦੂ ਮੁਸਲਮਾਨ ਵਾਲੀ ਮੈਂ ਇਸ ਚਰਚਾ ਵਿੱਚ ਕਦੇ ਨਹੀਂ ਨਹੀਂ ਹੈ ਉਹਦਾ ਪਰ ਸਵਾਲ ਹੈ ਮੋਬ ਲਿੰਚਿੰਗ ਦਾ ਨਾਮ ਚੱਲਦਾ ਪਿਆ ਹਿੰਦੂ ਨੇ ਬੁਲਾਇਆ ਤੁਸੀਂ ਤੂੰ ਆਪਣੀ ਗੱਲ ਦੱਸੋ ਪਰਦਾ ਸਾਹਿਬ ਸਵਾਲ ਇਹ ਹੈਗਾ ਮੈਂ ਤੁਹਾਨੂੰ ਪੂਰਾ ਮੌਕਾ ਦੇ ਰਿਹਾ ਪੂਰਾ ਵਕਤ ਲਓ ਤੁਸੀਂ ਪਰਦਾ ਸਾਹਿਬ ਸਵਾਲ ਇਹ ਹੈ ਹਿੰਦੂ ਬਹੁ ਗਿਣਤੀ ਵਿੱਚ ਆ ਤੇ ਹਿੰਦੂ ਰਾਸ਼ਟਰਵਾਦ ਏਜੰਡਾ ਲੈ ਕੇ ਇੱਥੇ ਸਰਕਾਰ ਬਣੀ ਉਸ ਦੇ ਬਾਵਜੂਦ ਵੀ ਜੇ ਹਿੰਦੂ ਅਸੁਰੱਖਿਅਤ ਮਹਿਸੂਸ ਕਰ ਰਿਹਾ ਇਹਦਾ ਮਤਲਬ ਫਿਰ ਤਾਂ ਇਸ ਤੋਂ ਵੱਡਾ ਖਤਰਾ ਕੋਈ ਨਹੀਂ ਹੈਗਾ ਨਹੀਂ ਹਿੰਦੂ ਬਿਲਕੁਲ ਅਸੁਰੱਖਿਅਤ ਮਹਿਸੂਸ ਤੁਸੀਂ ਤਾਂ ਆਪ ਕਹਿ ਰਹੇ ਹੋਣੇ ਨਾ ਬਿਲਕੁਲ ਨਹੀਂ ਤੁਸੀਂ ਕਿਹਾ ਪਰਦਾ ਸਾਹਿਬ ਬਿਲਕੁਲ ਨਹੀਂ ਮੈਂ ਕਹਿੰਦਾ ਸ਼ਡਿਆਂਤਰ ਹੋ ਰਿਹਾ ਹਿੰਦੂਆਂ ਨੂੰ ਬਦਨਾਮ ਕਰਨ ਦਾ ਮੈਂ ਇਹ ਕਹਿ ਰਿਹਾ ਉਹ ਸਾਜ਼ਿਸ਼ ਦਾ ਹੱਲ ਨਾ ਸੂਬੇ ਦੀਆਂ ਸਰਕਾਰਾਂ ਕੋਲ ਨਾ ਕੇਂਦਰ ਸਰਕਾਰ ਕੋਲੇ ਦੇਖੋ ਹੱਲ ਨਿਕਲਿਆ ਹੁਣੀ ਪਿੱਛੇ ਗਊ ਰਕਸ਼ਕ ਗੁੰਡੇ ਬਦਮਾਸ਼ ਲੋਕ ਵਿੱਚ ਵੜ ਗਏ ਜਿਹੜੇ ਕਿ ਹਿੰਦੂਆਂ ਨੂੰ ਬਦਨਾਮ ਕਰਨਾ ਚਾਹੁੰਦੇ ਸੀਗੇ ਉਹਨਾਂ ਨੇ ਮੁਸਲਮਾਨਾਂ ਨੂੰ ਮਾਰਨਾ ਸ਼ੁਰੂ ਕੀਤਾ ਇਹਦਾ ਕਿ ਸਾਡੇ ਹਿੰਦੂ ਬੰਦਿਆਂ ਨਾਲ ਕੋਈ ਤਾਲੁਕਾਤ ਨਹੀਂ ਸੀਗਾ ਔਰ ਉਹ ਬੰਦੇ ਇਹੋ ਜਿਹੇ ਬੰਦੇ ਕਿਤੇ ਪ੍ਰਧਾਨ ਮੰਤਰੀ ਨੇ ਨਾਲ ਦੀ ਨਾਲ ਐਡਾ ਸਖ਼ਤ ਕਾਨੂੰਨ ਬਣਾਤਾ ਉਹਨੂੰ ਹੁਣ ਵੀ ਜਿਹੜਾ ਤੁਸੀਂ ਮੋਬ ਲਿੰਚਿੰਗ ਦਾ ਕਹਿ ਰਹੇ ਹੋ ਨਾ ਇਹਦੇ ਉੱਤੇ ਬੜਾ ਸਖ਼ਤ ਕਾਨੂੰਨ ਬਣਨ ਵਾਲਾ ਇਹਦੇ ਉੱਤੇ ਬੰਦੇ ਐਕਸਪੋਜ਼ ਹੋਣਗੇ ਜਿਹੜੇ ਬੰਦੇ ਸ਼ਡਿਆਂਤਰ ਦੇ ਵਿੱਚ ਬੈਠੇ ਹੋਏ ਆ ਜਿਹੜੇ ਇੱਕ ਤਾਕ ਦੇ ਵਿੱਚ ਬੈਠੇ ਹਿੰਦੂਆਂ ਨੂੰ ਬਦਨਾਮ ਕਰਨ ਵਾਸਤੇ ਉਹ ਦੇਖਣਾ ਕਿੱਦਾਂ ਫੜੇ ਜਾਂਦੇ ਦੂਜੀ ਵਾਰੀ ਪਰਦਾ ਸਾਹਿਬ ਦੂਜੀ ਵਾਰੀ ਸਰਕਾਰ ਬਣੀ ਆ ਤੁਸੀਂ ਪਾਰਟੀ ਬਲ ਤਾਂ ਲਈ ਨਹੀਂ ਪਾਰਟੀ ਪੂਟੀ ਬਦਲੀ ਮੈਂ ਹਿੰਦੂ ਦੀ ਗੱਲ ਕਰ ਰਿਹਾ ਮੈਂ ਐਜ਼ ਅ ਹਿੰਦੂ ਦੀ ਗੱਲ ਕਰਦਾ ਪਿਆ ਪ੍ਰਸਮਜੀਤ ਸਿੰਘ ਇਹਨਾਂ ਨੇ ਜਿਹੜੇ ਤਬਕਿਆਂ ਦਾ ਨਾਮ ਲਿੱਤਾ ਹੈਗਾ ਮੈਂ ਉਹਨਾਂ ਦਾ ਜ਼ਿਕਰ ਨਹੀਂ ਕਰਨਾ ਚਾਹੁੰਦਾ ਹੈਗਾ ਸਵਾਲ ਹੈ ਅਸੀਂ ਤਾਂ ਵੰਡਣ ਵਾਲੀ ਸਿਆਸਤ ਵਿੱਚ ਪਏ ਹੋਏ ਹਾਂ ਇੱਕ ਪਾਸੇ ਸਰਕਾਰ ਕਹਿੰਦੀ ਕਿਸੇ ਧਿਰ ਨਾਲ ਉਹਦਾ ਸੰਬੰਧ ਨਹੀਂ ਹੈਗਾ ਇਹ ਤਾਂ ਧਿਰਾਂ ਗਿਣਾ ਰਹੇ ਆ ਦੇਖੋ ਇਹ ਸ਼ਡਿੰਤਰ ਗਿਣਾ ਰਹੇ ਹੈ ਚਲੋ ਠੀਕ ਹੈ ਭਾਰਦਵਾਜ ਜੀ ਆਰ ਐਸ ਐਸ ਦੇ ਵਰਕਰ ਆ ਉਹ ਕਹਿੰਦੇ ਆ ਠੀਕ ਹੈ ਬੜੇ ਮਾਣ ਵਾਲੀ ਗੱਲ ਹੈ ਉਹਨਾਂ ਨੂੰ
ਜਿੱਦਾਂ ਤੁਸੀਂ ਮਨੂ ਸਮ੍ਰਿਤੀ ਮੈਂ ਤੁਹਾਨੂੰ ਲਿਆ ਦਿੰਨਾ ਮੈਂ ਤੁਹਾਨੂੰ ਲਿਆ ਦਿੰਨਾ ਮਨੂ ਸਮ੍ਰਿਤੀ ਨੂੰ ਮੈਂ ਤੁਹਾਨੂੰ ਇੱਕ ਪਰਦਾ ਸਾਹਿਬ ਸੁਣ ਲਈ ਮੈਂ ਇੱਕ ਕਿਤਾਬ ਤੁਸੀਂ ਇਹ ਤੋਂ ਪਹਿਲਾਂ ਵੀ ਡਿਬੇਟ ਕਰ ਚੁੱਕੇ ਇਸ ਮੁੱਦੇ ਤੇ ਗੁਰੂ ਗੁਲਵਾਲਕਰ ਦੀ ਇੱਕ ਕਿਤਾਬ ਮੈਂ ਤੁਹਾਨੂੰ ਗਿਫਟ ਕਰ ਦਿੰਨਾ ਪੜ੍ਹ ਲਿਓ ਜੀ ਤੁਸੀਂ ਪੜ੍ਹਦੇ ਰਿਹਾ ਕਰੋ ਮੈਂ ਤੇ ਪੜ੍ਹ ਲਈ ਹੈ ਉਹ ਪੜ੍ਹ ਕੇ ਆਪਾਂ ਨਿੱਜੀ ਨਾ ਹੋਈ ਹੈ ਬਾਰ-ਬਾਰ ਗੁਰਵਾਲਕਰ ਦੀ ਜਿਹੜੀ ਕਿਤਾਬ ਦੀ ਗੱਲ ਲੈ ਕੇ ਬੈਠਦੇ ਆ ਪ੍ਰਸਮ ਜੀ ਕੋਈ ਆਂਦਾ ਹੋਰ ਕੋਈ ਆਂਦਾ ਮੈਂ ਕੁਝ ਨਹੀਂ ਕਹਿ ਰਿਹਾ ਇਹਨਾਂ ਨੂੰ ਇਹ ਕਹਿ ਰਿਹਾ ਕਿ ਕਿਉਂ ਕਰਦਾ ਹੈ ਮੈਂ ਤੇ ਬੋਲੂਗਾ ਜੇ ਮੈਨੂੰ ਹੁਣ ਆਹ ਹੀ ਪ੍ਰੋਬਲਮ ਹੈ ਜਿਹੜੀ ਇੱਥੇ ਆ ਰਹੀ ਹੈ ਜਦੋਂ ਕੋਈ ਬੋਲਣ ਲੱਗਦਾ ਉਹਦੇ ਨੂੰ ਪਰਸਨਲੀ ਦੱਬਣ ਦੀ ਕੋਸ਼ਿਸ਼ ਕਰਦੇ ਬੋਲੋ ਨਹੀਂ ਨਹੀਂ ਠੀਕ ਗਲਤ ਕੌਣ ਫੈਸਲਾ ਕਰੂਗਾ ਅਸੀਂ ਦੱਸਾਂਗੇ ਨਾ ਜਿਹੜੇ ਬੰਦੇ ਨੂੰ ਪਤਾ ਲੱਗਦਾ ਤੁਸੀਂ ਬੋਲੋ ਐਡਰੈਸ ਕਰੋ ਖੁੱਲਾ ਟਾਈਮ ਨਾ ਕਰੋ ਡਿਕਟੇਟ ਨਾ ਕਰੋ ਤੁਹਾਨੂੰ ਖੁੱਲਾ ਟਾਈਮ ਮਿਲ ਰਿਹਾ ਤੁਸੀਂ ਮੇਰੇ ਮੂੰਹ 'ਚ ਸ਼ਬਦ ਨਹੀਂ ਆਪਣੇ ਪਾ ਸਕਦੇ ਚਲੋ ਜੋ ਮੈਂ ਬੋਲਦਾ ਬੋਲੂਗਾ ਤੁਹਾਡੀ ਗਲਤ ਮੇਰੀ ਬੋਲਣ ਦੀ ਆਜ਼ਾਦੀ ਨਹੀਂ ਤੁਸੀਂ ਖੋ ਸਕਦੇ ਮੈਂ ਤੁਹਾਡੀ ਗਲਤ ਵੀ ਨਹੀਂ ਸੁਣਦਾ ਗੱਲ ਤੇ ਤੁਸੀਂ ਠੇਕਾ ਲਿਆ ਹਾਂ ਠੇਕਾ ਦਿੱਤਾ ਸਿੱਧਾ ਠੇਕਾ ਮੇਰਾ ਬੋਲੀ ਚੱਲੋ ਹਾਂ ਇਸ ਵੇਲੇ ਮੇਰਾ ਠੇਕਾ ਇੱਕ ਮਿੰਟ ਮੈਂ ਇਹ ਕਹਿਣਾ ਗੁਲਵਾਲਕਰ ਜੀ ਨੇ ਤਿੰਨ ਦੁਸ਼ਮਣ ਇੱਕ ਤੇ ਬਾਰ-ਬਾਰ ਲੈ ਰਿਹਾ ਕਿ ਮਾਰਕਸਿਸਟ ਬਿਲਕੁਲ ਹਾਂ ਉਹ ਇਹਨਾਂ ਦੇ ਗੁਰੂ ਜੀ ਕਹਿੰਦੇ ਆ ਵੀ ਇੱਕ ਉਹ ਸਾਡੇ ਦੁਸ਼ਮਣ ਆ ਕਿਉਂਕਿ ਉਹ ਸੈਕੂਲਰ ਗੱਲ ਕਰਦੇ ਆ ਜਾਂ ਹੋਰ ਕਿਸੇ ਦੀ ਗੱਲ ਕਰਦੇ ਆ ਜੋ ਵੀ ਹਿੰਦੂ ਵਿਰੋਧੀ ਗੱਲ ਕਰਦੇ ਆ ਤੁਸੀਂ ਹੁਣ ਚੁੱਪ ਰਹੋਗੇ ਦੂਸਰੀ ਗੱਲ ਉਹਨਾਂ ਨੇ ਦੋ ਦੁਸ਼ਮਣ ਜਿਹੜੇ ਬਾਹਰੀ ਧਰਮ ਹੈਗੇ ਆ ਕ੍ਰਿਸਚੀਅਨ ਤੇ ਮੁਸਲਿਮ ਬਿਲਕੁਲ ਮੰਨਦੇ ਆ ਨਾ ਠੀਕ ਹੈ ਅੱਛਾ ਫਿਰ ਰੌਲਾ ਕਾਹਦਾ ਰੌਲਾ ਇਹੀ ਹੈ ਇਹੀ ਸਾਰੇ ਇੱਥੇ ਗੰਦ ਪਾਉਂਦੇ ਪਏ ਆ ਇਹਦਾ ਮਤਲਬ ਪਰਦਾ ਸਾਹਿਬ ਬ੍ਰੇਕ ਤੇ ਜਾਣਾ ਇੱਕ ਮਿੰਟ ਪ੍ਰਸ਼ਨ ਮਨਜੀਤ ਸਿੰਘ ਪਰਦਾ ਸਾਹਿਬ ਇਹਦਾ ਮਤਲਬ ਜਿੰਨਾ ਤੁਸੀਂ ਜ਼ਿਕਰ ਕਰ ਰਹੇ ਹੋ ਮੁਸਲਮਾਨ ਇਸਾਈ ਮਾਰਕਸਿਸਟ ਜਿਹਨਾਂ ਜਿਹਦਾ ਤੁਸੀਂ ਜ਼ਿਕਰ ਕਰਦੇ ਇਹਨਾਂ ਨੂੰ ਬਾਹਰ ਕੱਢਣਾ ਮੁਲਕ ਚੋਂ ਬਿਲਕੁਲ ਹੀ ਬਾਹਰ ਕੱਢਣਾ ਇਹਨੂੰ ਸੁਧਾਰਨਾ ਪੈਣਾ ਇਹਨਾਂ ਨੂੰ ਇੱਕ ਛੋਟਾ ਇੱਕ ਛੋਟਾ ਬ੍ਰੇਕ ਦੇ ਸਭਿਤਾ ਦੇ ਇੱਕ ਸੰਵਿਧਾਨ ਦੇ ਸਾਹਮਣੇ ਚੱਲਣਾ ਪੈਣਾ ਛੋਟਾ ਬ੍ਰੇਕ ਲੈਣਾ ਬ੍ਰੇਕ ਤੋਂ ਵਾਪਸ ਆਵਾਂ ਬ੍ਰੇਕ ਤੋਂ ਵਾਪਸ ਆਵਾਂ ਕਿ ਸਵਾਲ ਬੜਾ ਮਹੱਤਵਪੂਰਨ ਆ ਗਿਆ ਹੈਗਾ ਕਿ ਜਿਹਨਾਂ ਦਾ ਜ਼ਿਕਰ ਕਰ ਰਹੇ ਜਿਹੜੇ ਤਬਕਿਆਂ ਜ਼ਿਕਰ ਕਰ ਰਹੇ ਹੈਗੇ ਉਹਨਾਂ ਨੂੰ ਸੁਧਾਰਨਾ ਪਵੇਗਾ ਸੁਧਾਰਨਾ ਕਿਹਨੂੰ ਪਵੇਗਾ ਸਾਡਾ ਸੰਵਿਧਾਨ ਸਾਡਾ ਕਾਨੂੰਨ ਸਾਡਾ ਉਹ ਕੀ ਕਹਿੰਦਾ ਹੈਗਾ ਸਾਨੂੰ ਜਿਹੜੀ ਆਜ਼ਾਦੀ ਮਿਲੀ ਹੋਈ ਹੈ ਉਸ ਆਜ਼ਾਦੀ ਦਾ ਮਤਲਬ ਹੈ ਕਿ ਕਿਤੇ ਆਜ਼ਾਦੀ ਨੂੰ ਖਤਰਾ ਤਾਂ ਨਹੀਂ ਪੈਦਾ ਹੋ ਗਿਆ ਬ੍ਰੇਕ ਤੋਂ ਵਾਪਸ ਆ ਰਹੇ ਹਾਂ ਕਿਉਂਕਿ ਵਿਚਾਰਾਂ ਦੀ ਆਜ਼ਾਦੀ 'ਤੇ ਜੇ ਖਤਰਾ ਪੈਦਾ ਹੋ ਰਿਹਾ ਤਾਂ ਇਹਦਾ ਮਤਲਬ ਸਾਡੇ ਲੋਕਤੰਤਰ ਨੂੰ ਖਤਰਾ ਬ੍ਰੇਕ ਤੋਂ ਵਾਪਸ ਆ ਕੇ ਇਹ ਸਵਾਲ ਪੁੱਛਣਾ ਚਾਹੁੰਦਾ ਅਸੀਂ ਸਵਾਲ ਇੱਕੋ ਪੁੱਛ ਰਹੇ ਵੱਡਾ ਸਵਾਲ ਅਸੀਂ ਇਹ ਪੁੱਛ ਰਹੇ ਹਾਂ ਕਾਨੂੰਨ ਹੱਥ 'ਚ ਲੈਣ ਵਾਲੇ ਪੀੜਤੰਤਰ ਨੂੰ ਕਾਬੂ ਕਰਨ ਲਈ ਕਿਹੜੀ ਸ਼ਕਤੀ ਦੀ ਲੋੜ ਹੈਗੀ ਹੈ ਪਰਦੋ ਸਾਹਿਬ ਮੈਂ ਕਾਨੂੰਨ ਦਾ ਸਵਾਲ ਕੀਤਾ ਸੀਗਾ ਕਾਨੂੰਨ ਇਹ ਅਧਿਕਾਰ ਦਿੰਦਾ ਕਿ ਕੁੱਟ-ਕੁੱਟ ਕੇ ਮਾਰ ਦਿਓ ਕਿਸੇ ਬਿਲਕੁਲ ਹੀ ਨਹੀਂ ਪਰ ਤੁਸੀਂ ਉਹਨਾਂ ਨੇ ਨਿਖੇਧੀ ਵੀ ਨਹੀਂ ਕੀਤੀ ਨਹੀਂ ਬਿਲਕੁਲ ਨਿਖੇਧੀ ਕਰਦਾ ਪਿਆ ਮੈਂ ਬਿਲਕੁਲ ਨਿਖੇਧੀ ਕਰਦਾ ਇਹ ਸ਼ਡਿਅੰਤਰ ਹੈ ਹਿੰਦੂਆਂ ਨੂੰ ਬਦਨਾਮ ਕਰਨ ਦਾ ਸ਼ਡਿਅੰਤਰ ਹੈ ਇਹਦੇ ਵਿੱਚ ਜਿੰਨੇ ਵੀ ਬੰਦੇ ਪਾਏ ਜਾ ਰਹੇ ਹੈ ਸਾਰੇ ਜਿੰਨੇ ਵੀ ਬੰਦੇ ਪਾਏ ਜਾ ਰਹੇ ਜਿਹੜੇ ਇਹ ਕੰਮ ਕਰਦੇ ਪਏ ਆ ਇਹਨਾਂ ਦਾ ਕਿਸੇ ਹਿੰਦੂ ਸੰਗਠਨ ਦਾ ਕੋਈ ਮਤਲਬ ਨਹੀਂ ਹੈ ਪਰਦਾ ਸਾਹਿਬ ਇੱਕ ਸਵਾਲ ਹੋਰ ਉੱਠਦਾ ਪਿਆ ਕਿ ਜਿਹੜੇ ਵੀ ਇਹਨਾਂ ਪੂਰੇ ਮਾਮਲੇ ਦਰਜ ਹੁੰਦੇ ਆ ਤੁਸੀਂ ਕਿਹਾ 90% ਤੁਸੀਂ ਕਿਹਾ ਨਾ ਫੇਕ ਕੇਸਸ ਬਿਲਕੁਲ ਹਾਂ ਤੁਸੀਂ ਇਹ ਗੱਲ ਕਹੀ ਹੈ ਸ਼ੁਰੂ ਦੇ ਵਿੱਚ ਇਹ ਗੱਲ ਕਹੀ ਸੀਗੀ ਕਿ ਇਹ ਕੇਸ ਜਾਣਬੁੱਝ ਕੇ ਕਮਜ਼ੋਰ ਕੀਤੇ ਜਾ ਰਹੇ ਬਿਲਕੁਲ ਹੀ ਕੀਤੇ ਜਾ ਰਹੇ ਇਹ ਜਿਹੜੇ 90% ਜਿਹੜੇ ਕੇਸਿਸ ਆ ਰਹੇ ਆ ਨਾ ਉਹਦੇ ਵਿੱਚ ਕੀ ਹੈ ਜਿਸ ਤਰੀਕੇ ਨਾਲ ਗੱਲ ਕਹਿੰਦੇ ਨਾ ਵੀ ਜੈ ਸ਼੍ਰੀ ਰਾਮ ਬੋਲਣ ਵਾਸਤੇ ਕਹਿ ਰਿਹਾ ਜੈ ਸ਼੍ਰੀ ਰਾਮ ਬੋਲਣ ਵਾਸਤੇ ਅਜੇ ਕੇਸਿਸ ਨਹੀਂ ਹੈ ਉਹਨਾਂ ਨੇ ਇਸ ਚੀਜ਼ ਨੂੰ ਇਨਵੈਸਟੀਗੇਟ ਕੀਤਾ ਵੀ ਜਿਹੜੀ ਇਹਨਾਂ ਨੇ ਵੀਡੀਓ ਬਣਾ ਕੇ ਵਾਇਰਲ ਕੀਤੀ ਹੈ ਵੀ ਇਹ ਬੰਦੇ ਕੌਣ ਸੀਗੇ ਉਹਦੇ ਵਿੱਚ ਪਾਇਆ ਗਿਆ ਵੀ ਇਹ ਜਿਹੜੇ ਬੰਦੇ ਆ ਇਹ ਜਾਣ ਬੁੱਝ ਕੇ ਹਿੰਦੂਇਜ਼ਮ ਨੂੰ ਬਦਨਾਮ ਕਰਨ ਵਾਸਤੇ ਜੈ ਸ਼੍ਰੀ ਰਾਮ ਨੂੰ ਬਦਨਾਮ ਕਰਨ ਵਾਸਤੇ ਇਹੋ ਜਿਹੀਆਂ ਵੀਡੀਓ ਖੁਦ ਬਣਾਉਂਦੇ ਆ ਸਿਰਫ ਬਦਨਾਮ ਕਰਨ ਦੇ ਚੱਕਰ ਦੇ ਵਿੱਚ ਜਦਕਿ ਇਹਨਾਂ ਦਾ ਕਿਸੇ ਹਿੰਦੂ ਸੰਗਠਨ ਦਾ ਕੋਈ ਮਤਲਬ ਨਹੀਂ ਹੈ ਠੀਕ ਹੈ ਸੋਸ਼ਲ ਮੀਡੀਆ ਜ਼ਿਕਰ ਕਰ ਰਹੇ ਵਾਰ-ਵਾਰ ਬਾਠ ਸਾਹਿਬ ਜਿਹੜੇ NCERB ਦੇ ਡਾਟੇ ਇਹਨਾਂ ਨੇ ਵੀ ਦਿੱਤੇ ਹੈਗੇ ਆ ਇਸ ਚਿੱਠੀ ਦੇ ਵਿੱਚ ਇਹ ਡਾਟਸ ਜਿਹੜੇ ਸਰਕਾਰ ਦੇ ਡਾਟਸ ਹੈਗੇ ਆ ਜਿਹੜੀ ਸਰਕਾਰ ਗੱਲ ਕਹਿੰਦੀ ਹੈਗੀ ਹੈ ਕਿਸੇ ਧਿਰ ਨਾਲ ਸੰਬੰਧ ਨਹੀਂ ਹੈਗੇ ਉਹਨਾਂ ਨੂੰ ਅਸੀਂ ਇਕੱਠੇ ਰੱਖ ਕੇ ਕਿਵੇਂ ਦੇਖੀਏ ਮੈਂ ਇਹ ਕਹਿ ਰਿਹਾ ਕਿ ਇਹ ਜਿਹੜਾ ਡਾਟਾ ਸਾਡੇ ਕੋਲ ਅਵੇਲੇਬਲ ਆ ਨਾ ਇਹ ਤਾਂ ਉਹ ਹੈ ਜਿਹੜੀਆਂ ਰਿਪੋਰਟਡ ਚੀਜ਼ਾਂ ਨੇ ਜਿਹੜੀਆਂ ਰਿਪੋਰਟਡ ਹੈ ਹੀ ਨਹੀਂ ਮਤਲਬ ਇਸ ਤਰ੍ਹਾਂ ਦੀਆਂ ਘਟਨਾਵਾਂ ਹੁੰਦੀਆਂ ਕੋਈ ਜਾ ਕੇ ਰਿਪੋਰਟ ਨਹੀਂ ਕਰਦਾ ਡਰਦਾ ਮਾਰਾ ਘਰ ਬੈਠ ਜਾਂਦਾ ਵਾ ਚੁੱਪ ਕਰਕੇ ਆਪਦਾ ਜਿਹੜੀ ਜ਼ਿੰਦਗੀ ਕੱਟ ਰਿਹਾ ਬਾਲ ਪਰਿਵਾਰ ਆ ਉਹਦਾ ਬੱਚੇ ਆ ਉਹ ਕਹਿੰਦਾ ਮੈਂ ਕੀ ਲੈਣਾ ਇਸ ਕੰਮ 'ਚ ਚੱਲ ਕੋਈ ਗੱਲ ਨਹੀਂ ਗੀ ਜੇ ਕਿਸੇ ਨੇ ਜੈ ਸ਼੍ਰੀ ਰਾਮ ਕਹਾਇਆ ਤਾਂ ਕਹਿ ਦਿਓ ਚੁੱਪ ਕਰਕੇ ਮੇਰਾ ਕੀ ਹੁੰਦਾ ਘਰ ਜਾ ਕੇ ਮੈਂ ਆਪੇ ਜਿਹੜੀ ਆ ਉਹ ਜੇ ਅੱਲਾ ਨੂੰ ਪੂਜਣਾ ਉਹਨੂੰ ਪੂਜ ਲੂੰਗਾ ਜਾਂ ਜਿਹੜਾ ਹੋ ਰਿਹਾ ਉਹ ਕਰ ਲੂੰਗਾ ਇਹ ਇਸ ਤੋਂ ਵੱਧ ਜਿਹੜਾ ਵਾ ਉਹ ਇਹ ਹੋ ਰਿਹਾ ਵਾ ਇਹ ਮਤਲਬ ਜਿਹੜਾ ਵਾ ਜਿਹੜੇ ਅੰਕੜੇ ਦਿੱਤੇ ਨੇ ਇਹ ਘੱਟ ਆ ਹੁਣ ਜਿਹੜੀ ਇਹਦੇ 'ਤੇ ਗੱਲ ਇਹ ਹੈ ਜਿਹੜੀ ਅਸਲ ਜਿਹੜੀ ਗੱਲ ਇਹ ਹੈ ਕਿ ਜੇ ਅਸੀਂ ਜਿਹੜਾ ਸਾਡਾ ਸੰਵਿਧਾਨ ਹੈ ਜੇ ਅਸੀਂ ਸੰਵਿਧਾਨ ਦੀਆਂ ਧੱਜੀਆਂ ਉਡਾ ਕੇ ਕੁਝ ਲੋਕ ਜਿਹੜੇ ਆ ਉਹ ਇਹ ਕਰਨਗੇ ਕਿ ਜਿਹੜਾ ਤੁਹਾਡੇ ਨਾਲ ਸਹਿਮਤ ਨਹੀਂ ਹੈ ਜਿਹਨੂੰ ਤੁਹਾਡਾ ਤੁਹਾਨੂੰ ਚੰਗਾ ਨਹੀਂ ਲੱਗਦਾ ਹੈ ਤਾਂ ਉਹਨੂੰ ਜਿਹੜਾ ਵਾ ਕਰੋ ਬੋਲੇ 100 ਨਿਆਲ ਅਤੇ ਚੱਕੋ ਕਿਰਪਾਨ ਅਤੇ ਪੈ ਜਾਓ ਉਹਨਾਂ ਦੇ ਗਲ ਦੂਸਰੇ ਪਾਸੇ ਜੇ ਤੁਹਾਨੂੰ ਨਹੀਂ ਚੰਗਾ ਲੱਗਦਾ ਕਿ ਨਹੀਂ ਇਹ ਤਾਂ
ਜਿਵੇਂ ਕਸ਼ਮੀਰ 'ਚ ਹੈ ਜਾਂ ਕੋਈ ਹੋਰ ਏਰੀਏ ਦੇ ਵਿੱਚ ਹੋਣਗੇ ਉਹ ਵੀ ਕਹੋ ਵੀ ਚਲੋ ਚੱਕੋ ਅੱਲਾਹੁ ਅਕਬਰ ਦੇ ਪੈ ਜਾਓ। ਜੇ ਟਰੈਂਡ ਜਿਹੜਾ ਇਸ ਤਰੀਕੇ ਨਾਲ ਚੱਲਿਆ, ਇਹ ਸੰਵਿਧਾਨ ਦੀ ਜਿਹੜੀ ਸਪਿਰਿਟ ਹੈ, ਸੰਵਿਧਾਨ ਦੀ ਜਿਹੜੀ ਭਾਵਨਾ ਵਾ, ਉਹਦੇ ਖਿਲਾਫ ਹੀ ਨਹੀਂ, ਇਹ ਜਿਹੜਾ ਸਾਡਾ ਮਜ਼ਹਬ ਆ ਜਿਹਦੀ ਸਾਨੂੰ ਸਾਰਿਆਂ ਨੂੰ ਆਦਰ ਮਾਣ ਅਸੀਂ ਕਰਦੇ, ਜਿਵੇਂ ਮੈਂ ਦੱਸਿਆ ਸਾਡੀ ਹਿਸਟਰੀ ਹੈ ਕਿ ਅਸੀਂ ਮਜ਼ਾਰ 'ਤੇ ਵੀ ਜਾਂਦੇ ਹਾਂ, ਅਸੀਂ ਮੰਦਰ 'ਚ ਵੀ ਜਾਂਦੇ ਹਾਂ, ਅਸੀਂ ਗੁਰਦੁਆਰੇ ਵੀ ਜਾਂਦੇ ਹਾਂ, ਅਤੇ ਅਸੀਂ ਜਿਹੜਾ ਹਰ ਜਗ੍ਹਾ ਦੇ ਉੱਤੇ ਜਿਹੜਾ ਜਾ ਕੇ ਪੁੱਛਦੇ, ਹਰ ਕੋਮਨ ਆਦਮੀ ਜਿਹੜਾ ਇੱਕ ਆਮ ਜਿਹੜਾ ਇਨਸਾਨ ਹੈ ਉਹਦੇ ਵਿੱਚ ਇਹੋ ਜਿਹੀ ਕੋਈ ਚੀਜ਼ ਨਹੀਂ। ਉਹ ਜਿਹੜਾ ਜੈ ਸ਼੍ਰੀ ਰਾਮ ਇਸ ਗੱਲ ਲਈ ਕਹਿੰਦਾ ਕਿ ਉਹਨੂੰ ਸ਼ਾਂਤੀ ਮਿਲਦੀ ਹੈ ਜੇ ਕੋਈ ਜਿਹੜਾ ਵਾਹਿਗੁਰੂ ਦਾ ਨਾਂ ਲੈਂਦਾ, ਬੋਲੇ ਸੋ ਨਿਹਾਲ ਕਹਿੰਦਾ, ਅਤੇ ਉਹਨੂੰ ਜਿਹੜਾ ਇਸ ਗੱਲ ਦਾ ਹੁੰਦਾ ਕਿ ਹਾਂ ਮੈਂ ਗੁਰੂ ਦਾ ਜਿਹੜਾ ਵਾ ਉਹਦੀਆਂ ਜਿਹੜੀਆਂ ਟੀਚਿੰਗ ਆ ਉਹਨਾਂ ਨੂੰ ਫਾਲੋ ਕਰ ਰਿਹਾ। ਇਸੇ ਤਰ੍ਹਾਂ ਨਾਲ ਜਿਹੜਾ ਮੁਸਲਿਮ ਅੱਲਾਹ ਦਾ ਨਾਂ ਲੈਂਦਾ ਉਹ ਆਪਦਾ ਜਿਹੜਾ ਮਜ਼ਹਬ ਹੈ ਉਹਦੀ ਪਾਲਣਾ ਕਰ। ਇਹ ਇਸ ਨੂੰ ਜੇ ਅਸੀਂ ਇਸ ਤਰੀਕੇ ਨਾਲ ਪਰਸਨਲਾਈਜ਼ ਕਰਾਂਗੇ, ਇਸ ਤਰੀਕੇ ਨਾਲ ਇਹਨੂੰ ਹੁੰਗਾਰਾ ਮਿਲੇਗਾ, ਤਾਂ ਇਹ ਸਾਡੇ ਸਮਾਜ ਦੇ ਲਈ, ਸਾਡੇ ਦੇਸ਼ ਦੇ ਲਈ, ਸਾਡੇ ਲੋਕਾਂ ਲਈ ਘਾਤਕ ਸਿੱਟੇ ਨਿਕਲਣਗੇ। ਜੇ ਹਿੰਦੁਸਤਾਨ ਦੀ ਏਕਤਾ ਟੁੱਟੀ ਤਾਂ ਇਸ ਗੱਲ ਦੇ ਉੱਤੇ, ਜਿਹੜਾ ਇਸ ਗੱਲ ਦੇ ਉੱਤੇ ਟੁੱਟੂਗੀ ਕਿ ਅਸੀਂ ਲੋਕਾਂ ਨੂੰ ਜਿਹੜਾ ਵਾ ਧਰਮ ਦੇ ਨਾਂ ਦੇ ਉੱਤੇ, ਜਾਤ ਪਾਤ ਦੇ ਨਾਂ ਦੇ ਉੱਤੇ ਇਸ ਤਰੀਕੇ ਦੇ ਨਾਂ ਉੱਤੇ ਵੰਡ ਰਹੇ ਹਾਂ। ਅਦਰਵਾਈਜ਼ ਜਿਹੜੀ ਸਾਡੀ ਸਪਿਰਿਟ ਹੈ, ਸਾਡੀ ਜਿਹੜੀਆਂ ਭਾਵਨਾਵਾਂ, ਅਸੀਂ ਇਕੱਠੇ ਹੋ ਕੇ ਲੜੀ ਆ ਲੜਾਈ ਕੁਝ ਲੋਕਾਂ ਤੋਂ ਇਲਾਵਾ, ਜਿਹੜਾ ਹੁਣ ਧਰਮ ਦਾ ਨਾਂ ਲੈਂਦੇ ਉਹਨਾਂ ਦਾ ਕੋਈ ਬੰਦਾ ਕਦੇ ਸ਼ਹੀਦ ਨਹੀਂ ਹੋਇਆ ਆਜ਼ਾਦੀ ਦੀ ਲੜਾਈ ਦੇ ਵਿੱਚ। 200 ਸਾਲ ਤੱਕ ਸਾਡੀ ਆਜ਼ਾਦੀ ਦੀ ਲੜਾਈ ਹੋਈ ਔਰ ਜਿਨ੍ਹਾਂ ਦੀ ਰਿਪ੍ਰੈਜ਼ੈਂਟ ਕਰਦੇ 1925 ਤੋਂ ਬਣੀ, ਇੱਕ ਆਦਮੀ ਦੱਸਦੇ ਕਿ ਤੁਸੀਂ ਆਏ ਨਹੀਂ 1925 'ਚ ਬਣੇ, ਤੁਸੀਂ 57 'ਚ ਕਿੱਥੋਂ ਆ ਗਏ, ਸੋਚੋ ਵੀ 1925 ਤੋਂ ਲੱਗ ਕੇ ਕਰਕੇ ਗੱਲ ਚੱਲ ਪਈ, ਇਹ ਦੇਖੀ 1857 ਤੋਂ ਗਦਰ ਚੱਲਦੇ ਪਏ ਸੀ, ਸਾਡੀ ਸਾਡੀ ਜਿਹੜੀ ਫਰੀਡਮ ਸਟਰਗਲ ਦੀ ਜਿਹੜੀ ਫਰੀਡਮ ਸਟਰਗਲ, ਉਹ ਵੀ ਫਰੀਡਮ ਸਟਰਗਲ ਸੀ 1857, ਚਲੋ ਹੁਣ ਜਿਹੜੀ ਉਹਦੀ ਸੀ, ਚਲੋ ਫਰੀਡਮ ਸਟਰਗਲ ਦੇ ਵਿਚਾਲੇ ਹੁਣ ਸਾਨੂੰ ਫਰੀਡਮ ਮਿਲੀ ਹੋਈ ਹੈ, ਉਸ ਫਰੀਡਮ ਦਾ ਸਨਮਾਨ ਕਰ ਲਈਏ, ਇੰਨਾ ਹੀ ਬਹੁਤ ਆ। ਪ੍ਰਸਮਜੀਤ ਸਿੰਘ, ਸਵਾਲ ਇਹ ਹੈਗਾ, ਮੈਂ ਇੱਕ ਸਵਾਲ, ਮੂਲ ਸਵਾਲ ਜਿਹੜਾ ਕੀਤਾ ਸੀਗਾ, ਕਿਹੜੀ ਸ਼ਕਤੀ ਲੋੜ ਹੈਗੀ ਹੈ ਜਿਹੜੇ ਕਾਨੂੰਨ ਹੱਥ 'ਚ ਲੈਂਦੇ ਹੈਗੇ ਆ, ਉਹਨੂੰ ਨਾ ਤੁਸੀਂ ਹਿੰਦੂ ਵੰਡ ਕੇ ਦੇਖੋ, ਨਾ ਮੁਸਲਮਾਨ ਵੰਡ ਕੇ ਦੇਖੋ, ਨਾ ਦਲਿਤ ਵੰਡ ਕੇ ਦੇਖੋ, ਨਾ ਈਸਾਈ ਵੰਡ ਕੇ ਦੇਖੋ, ਨਾ ਮਾਰਕਸਿਸਟ ਕਹੋ। ਮੇਰਾ ਸਵਾਲ ਬੜਾ ਸਿੰਪਲ ਹੈਗਾ, ਜਿਹੜੇ ਕਾਨੂੰਨ ਨੂੰ ਹੱਥ ਵਿੱਚ ਲੈਂਦੇ ਆ ਉਹਨਾਂ ਨੂੰ ਕੰਟਰੋਲ ਕਰਨ ਲਈ ਕਿਹੜੀ ਸ਼ਕਤੀ ਜ਼ਰੂਰਤ? ਨਹੀਂ ਕਰ ਸਕਦੇ, ਕਾਨੂੰਨ ਦੀ ਇੰਨੀ ਗੱਲ ਬਾਠ ਸਾਹਿਬ ਨੇ ਬੜੇ ਆਰਾਮ ਨਾਲ ਕਹੀ, ਕੌਣ ਕਾਨੂੰਨ ਪੁੱਛਦਾ, ਕੌਣ ਸੰਵਿਧਾਨ ਦੀ ਗੱਲ ਕਰਦਾ ਹੈ? ਐਵੇਂ ਤੁਸੀਂ ਮਤਲਬ ਸੰਵਿਧਾਨ ਇੱਕ ਆਪਣੀ ਜਗ੍ਹਾ 'ਤੇ, ਉਹਦੀ ਸਹੁੰ ਉਹਦੇ 'ਤੇ ਰੱਖ ਕੇ ਖਾ ਕੇ, ਈਵਨ ਜਿਹੜੀਆਂ ਧਰਮ ਜਿਹੜੇ ਧਰਮ ਦੇ ਨਾਂ 'ਤੇ ਇੰਨੀਆਂ ਲੜਾਈਆਂ ਕਰ ਰਹੇ, ਉਹ ਕਿੰਨੇ ਕੁ ਧਰਮੀ ਬੰਦੇ ਹੈਗੇ, ਉਹ ਧਰਮ ਨੂੰ ਕਿੰਨਾ ਕੁ ਫਾਲੋ ਕਰਦੇ, ਉਹ ਰਾਮ ਨੂੰ ਕਿੰਨਾ ਕੁ ਫਾਲੋ ਕਰਦੇ ਆ? ਬਿਲਕੁਲ ਨਹੀਂ, ਇੱਥੇ ਤਾਂ ਇੱਕ ਹੋਰ ਹੀ ਕਿਸਮ ਦਾ ਮਾਹੌਲ ਬਣਾਇਆ ਜਾ ਰਿਹਾ। ਗੱਲ ਕੀ ਆ, ਗੱਲ ਉਹ ਇਹ ਕਹਿਣੀ ਚਾਹੁੰਦੇ ਆ ਬੰਦੇ, ਮੈਨੂੰ ਇੱਕ ਨਹੀਂ ਸਮਝ ਆਉਂਦੀ ਕਿ ਜਿਹੜੀ ਇਹ ਹਿੰਦੂ ਮਜੋਰਿਟੀ ਸਟੇਟ ਹੈਗੀ ਆ, 80% ਹਿੰਦੂ ਆ, 20% ਜਿਹੜੀਆਂ ਮਨਿਓਰਿਟੀਜ਼ ਆ ਘੱਟ ਗਿਣਤੀਆਂ, ਹੁਣ 80% ਜਿਹੜਾ ਆ ਉਹਨਾਂ ਨੂੰ ਕਿਸ ਗੱਲ ਦੀ ਇਨਸਿਕਿਉਰਿਟੀ ਮਾਰਦੇ ਆ? ਤੁਸੀਂ ਯੂਨੀਅਨ ਗੌਰਮੈਂਟ ਹੋਵੇ ਜਾਂ ਬਾਕੀ ਸਾਰੇ ਸੂਬਿਆਂ 'ਚ ਬਹੁ ਗਿਣਤੀ ਹੀ ਰਾਜ ਕਰ ਰਹੀ ਆ, ਭਾਵੇਂ ਯੂਨੀਅਨ ਗੌਰਮੈਂਟ ਹੋਵੇ ਭਾਵੇਂ ਕਾਂਗਰਸ ਹੋਵੇ, ਅਤੇ ਹਿੰਦੂ ਬਹੁ ਗਿਣਤੀ ਹੀ ਰਾਜ ਕਰ ਰਹੀ ਆ, ਉੱਥੇ ਕਿਹੜੇ ਮੁਸਲਿਮ ਰਾਜ ਕਰ ਰਹੇ ਆ ਜਾਂ ਕਿਤੇ ਸਿੱਖ ਰਾਜ ਕਰ ਰਹੇ ਆ? ਪੰਜਾਬ 'ਚ ਜ਼ਰੂਰ ਆ ਕਿ ਸਟੇਟ ਦੇ ਵਿੱਚ ਆਮ ਕਰਕੇ ਸਿੱਖ ਮਜੋਰਿਟੀ ਸਟੇਟ ਹੋਣ ਕਰਕੇ ਸਿੱਖ ਰਾਜ ਕਰਦੇ ਆ ਬਾਈ ਡੈਮੋਗ੍ਰਾਫਿਕ ਪ੍ਰਪੋਰਸ਼ਨ। ਹੁਣ ਕਿਸ ਗੱਲ ਦੀ ਇਨਸਿਕਿਉਰਿਟੀ ਮਾਨਸਿਕ ਤੌਰ 'ਤੇ ਇਹਨਾਂ ਨੂੰ ਮਾਰੀ ਜਾਂਦੀ ਹੈ ਕਿ ਅਸੀਂ ਸਾਨੂੰ ਖਤਰਾ, ਅਸੀਂ ਡਰ ਹਾਂ? ਇਹ ਜਿੰਨੀਆਂ ਗੱਲਾਂ ਹੋ ਰਹੀਆਂ ਘੱਟ ਗਿਣਤੀਆਂ ਦੇ ਜਾਣੀ ਟਾਰਗੇਟ ਰੱਖ ਕੇ, ਇੱਕ ਕਿਸਮ ਦੀ ਆਪਣੀ ਮਾਨਸਿਕ ਜਿਹੜੀ ਇਨਸਿਕਿਉਰਿਟੀ ਹੈ ਕਿ 80% 20% ਤੋਂ ਡਰਦਾ ਜਿਹੜੀ ਇੱਕ ਕਰ ਰਿਹਾ, ਅਤੇ ਉਹਦੇ ਉਲਟ ਕੀ ਹੋ ਰਿਹਾ ਕਿ ਦੇਸ਼ ਦੇ ਅੰਦਰ ਇੱਕ ਇੰਨਾ ਵਿਸ਼ੀਅਸ ਮਾਹੌਲ ਬਣ ਗਿਆ। ਤੁਸੀਂ ਹੁਣ ਦੇਖ ਲਿਓ, ਆ ਤਿੰਨ ਬੰਦੇ ਰਾਤ ਨੂੰ ਇਉਂ ਸ਼ਾਮ ਜੇ ਦਾ ਵੇਲਾ ਸੀਗਾ, ਬਿਹਾਰ ਦੀ ਗੱਲ ਆ, ਜ਼ਿਲ੍ਹੇ ਦੀ ਛਪੜਾ ਦੀ, ਉਹਨਾਂ ਨੇ ਇਹ ਦੇਖ ਲਿਆ ਜੀ ਇਹ ਜੀ ਡੰਗਰ ਚੋਰੀ ਕਰਨ ਆ ਗਏ, ਡੰਗਰ ਚੋਰੀ, ਕਿਸੇ ਨੇ ਰੌਲਾ ਪਾਤਾ ਜੀ ਡੰਗਰ ਚੋਰੀ ਕਰਨ ਆ ਗਏ, ਫੜ ਕੇ ਉਸੇ ਵੇਲੇ ਮਾਰਤੇ, ਇੱਕ ਬਚਿਆ ਪਤਾ ਨਹੀਂ, ਉਹ ਬਾਅਦ 'ਚ ਹੋਸਪਿਟਲ 'ਚ ਮਰ ਗਿਆ, ਦੋ ਤਾਂ ਥਾਂ 'ਤੇ ਹੀ ਮਾਰਤੇ। ਇਸੇ ਤਰ੍ਹਾਂ ਯੂਪੀ ਦੇ, ਈਸਟਰਨ ਯੂਪੀ ਦੇ ਵਿੱਚ ਇੱਕ ਬੰਦੇ ਦੇ ਪਿੱਛੇ ਸ਼ਾਮ ਨੂੰ ਕੁੱਤੇ ਪੈ ਗਏ, ਉਹ ਭੱਜ ਕੇ ਕਿਸੇ ਘਰ 'ਚ ਵੜਿਆ, ਕੁੱਤਿਆਂ ਤੋਂ ਬਚਣ ਲਈ ਉਹਨਾਂ ਨੇ ਫੜ ਕੇ ਚੋਰ ਆ ਗਿਆ ਮਾਰਤਾ ਉਹਨੂੰ। ਇਹ ਜਿਹੜੀ ਲਿੰਚਿੰਗ ਦੀ ਗੱਲ ਹੈ ਨਾ, ਜਿਹੜੀ ਇੱਕ ਦੂਜੇ ਦੇ ਵਿਰੁੱਧ ਨਫ਼ਰਤ ਜਦੋਂ ਭਰ ਜਾਂਦੀ ਹੈ, ਆਪਾਂ ਇੱਥੇ ਪਾਰਟੀਸ਼ਨ ਦੇਖੀ ਹੈ, ਉਦੋਂ ਹਰ ਸਿੱਖ ਨੂੰ ਇਹ, ਜਾਂ ਸਿੱਖ ਕਹਿ ਲਓ ਜਾਂ ਪੰਜਾਬ ਇੱਧਰਲੇ ਸਿੱਖ, ਪੰਜਾਬੀ, ਹਿੰਦੂ ਵੀ ਕਹਿ ਲਓ ਨਾਲ, ਉਹਨਾਂ ਨੂੰ ਸਭ ਤੋਂ ਵੱਡੀ ਮਹਾਨਤਾ ਅਤੇ ਅਚੀਵਮੈਂਟ ਇਹ ਲੱਗਦੀ ਸੀ ਕਿ ਸ਼ਾਮ ਤੱਕ ਕਿੰਨੇ ਮੁਸਲਮਾਨ ਮਾਰਤੇ ਆ, ਕਿਉਂਕਿ ਜਦੋਂ ਤੁਸੀਂ ਅੰਦਰ ਜਿਹੜੇ ਮੁਸਲਮਾਨਾਂ ਦੀ ਸੀ, ਬਿਲਕੁਲ ਉਹ ਉਧਰੋਂ ਕਰ ਰਹੇ ਸੀ, ਸਾਰੇ ਉਹ ਵੀ ਕਰ ਰਹੇ ਸੀਗੇ, ਬਿਲਕੁਲ ਉਹਦੇ ਜਵਾਬ 'ਚ ਹੀ ਹੋ ਰਿਹਾ, ਉਧਰੋਂ ਵੀ ਗੱਡੀਆਂ ਵੱਢ ਵੱਢ ਕੇ ਆ ਰਹੀਆਂ ਸੀ। ਅਚੀਵਮੈਂਟ ਜਦੋਂ ਕਮਿਊਨਲ ਭਾਵਨਾ ਇੰਨੀ ਭਰ ਜਾਊਗੀ, ਭਾਵੇਂ ਉਹ 20% ਹੈ ਭਾਵੇਂ ਕਿੰਨੇ ਹੈਗੇ ਆ,
जे असी इधर नफरत के बीज बीजते गए इतने वड्डी सिविल वार वड्डा वडांगे होणगे। मेरा ख्याल है कि साढ़े जिहड़े भाई हैगे मजोरिटी भाई उन्हां नूं विश्वास अपना जिहड़ा रखना चाहिए कि वो मजोरिटी जिहा वह कोई मुसलमान बाहरों आके हमला नहीं कर रहे, मुसलमान इत्थे आके राज नहीं कर रहे, ना उन्होंने करना। वो देश भगत मुसलमान सी जिहड़े पाकिस्तान नहीं गए और इत्थे रहना चाहुंदे सी इत्थे रहे, पर जदों उन्हां नूं ये बार बार कहा जांदा तुसीं जाओ पाकिस्तान चले जाओ, असीं किन्ना कि देश भगती दा काम कर रहे हैं। इस करके ये गल्लां तों बाज आउण दी लोड़ हैगी। विजय पारदा साहब, आखिरी कमेंट तुहाडा चाहीदा है, जिहड़ी हुण मोदी सरकार हैगी है जां इस तों पहलां मोदी सरकार ने जिहड़ा राज कीता हैगा उहनां दे हत्थां विच देश सुरक्षित है? बिल्कुल सुरक्षित है। फिर तुहानूं डर क्यों लगता? मैं तुहानूं दसदा, इह सिर्फ इक इन्हां ने इह जिहड़े जिहड़े मार्क्सिस्ट कह लो जिहड़े एंटी नैशनल लोकी जिहड़े जिहड़े हिंदुआं नूं बदनाम करना चाहुंदे आ, इह इहनां दी इक फोर्सिस जिहड़ी काम करदियां पईआं। ये लोग जड़े है ये दिखाना चाहते हैं भी हिंदू मजोरिटी के साढ़े तो तशद्दत करता पिया, जबकि पूरे वर्ल्ड के एक ऐसा देश अपना भारत एक ऐसा देश है जिन्हें अज तक संताप हिंदुओं ने जी मजोरिटी कम्यूनिटी है उन्होंने मनोरिटी कम्यूनिटी नहीं उन्होंने उन्होंने उत्ते जुलम किए है। ये दुनिया का इतिहास है भी हुंदा दूसरे देशों से हुंदा भी जिथे मजोरिटी कम्यूनिटी है मनोरिटी कम्यूनिटी तंग करती है, इत्थे साडे हिंदुस्तान दे विच मनोरिटी कम्यूनिटीज ने जो बुरा हाल मजोरिटी कम्यूनिटी का किया इतिहास है। ਤਾਂ ਹੀ ਤੁਸੀਂ ਚਾਹੁੰਦੇ ਆ ਕਿ ਹਿੰਦੂ ਰਾਸ਼ਟਰ ਬਣ ਜਾਵੇ? ਨਹੀਂ ਨਹੀਂ, ਹਿੰਦੂ ਰਾਸ਼ਟਰ ਵਾਲੀ ਕੋਈ ਗੱਲ ਨਹੀਂ ਹੈ, ਬਿਲਕੁਲ ਹਿੰਦੂ ਰਾਸ਼ਟਰ ਜਿਹੜੇ ਹਿੰਦੂ ਰਹਿ ਰਹੇ ਆ, ਹਿੰਦੂ ਰਹਿ ਰਹੇ ਆ ਤੇ ਹਿੰਦੂ ਨੇ ਤਾਂ ਆਪਣੇ ਹਿੰਦੂ ਸਾਹਿਬ ਦੇ ਹਿਸਾਬ ਨਾਲ ਗੱਲ ਕਰਨੀ ਹੈ। ਲਾਸਟ ਕਰਨਾ ਸੀ ਕੇਪੀ ਸਿੰਘ ਜੀ, ਤੁਸੀਂ ਸਵਾਲ ਰਿਪੀਟਡਲੀ ਕੀਤਾ ਸੀ ਕਿ ਜਿਹੜੀ ਇਹ ਮੌਬ ਲਾਈਨਿੰਗ ਹੈ ਜਾਂ ਮੌਬ ਵਾਇਲੈਂਸ ਹੈ ਪੀੜਤ ਤੰਤਰ ਦੀ ਜਿਹੜੀ ਹੋ ਰਹੀ ਹੈ ਇਹਨੂੰ ਕਿਵੇਂ ਰੋਕ ਸਕਦੇ? ਬਿਲਕੁਲ, ਮੌਬ ਲਾਈਨਿੰਗ ਜਿਹੜੀ ਹੈ ਇਹਦਾ ਮਤਲਬ ਪੰਜਾਬੀ 'ਚ ਕਹੀਏ ਝਟਕਾ ਦਿਓ ਇਹਨੂੰ, ਇਹ ਰੁਕ ਸਕਦੀ ਹੈ? ਸਾਡੇ ਕੋਲ ਸਫੀਸ਼ੀਐਂਟ ਕਾਨੂੰਨ ਨੇ ਜੇ ਉਹੀ ਕਾਨੂੰਨ ਸਖਤੀ ਦੇ ਨਾਲ ਤੇ ਇੱਛਾ ਸ਼ਕਤੀ ਦੇ ਨਾਲ ਲਾਗੂ ਕਰ ਦਿੱਤੇ ਜਾਂ ਇੱਛਾ ਸ਼ਕਤੀ ਪੋਲੀਟੀਕਲ ਵਿਲ ਚਾਹੀਦੀ ਹੈ, ਪੋਲੀਟੀਕਲ ਵਿਲ ਚਾਹੀਦੀ ਹੈ ਤਾਂ ਸਾਰਾ ਕੁਝ ਰੁਕ ਜਾਏ। ਚਲੋ ਬਹੁਤ ਬਹੁਤ ਜ਼ੁਲਮ ਹੁੰਦੇ ਸੀਗੇ ਹੁਣ ਮੋਬਿਲਿਟੀ ਤੇ ਖਤਮ ਹੋ ਗਈ। ਬਹੁਤ ਧੰਨਵਾਦ ਪਾਰਦਵਾ ਸਾਹਿਬ ਤੁਹਾਡਾ, ਬਾਠ ਸਾਹਿਬ ਤੁਹਾਡਾ ਬਹੁਤ ਧੰਨਵਾਦ, ਪ੍ਰਸਮਜੀਤ ਸਿੰਘ ਤੁਹਾਡਾ ਬਹੁਤ ਧੰਨਵਾਦ, ਭਾਰਤੀ ਜਨਤਾ ਪਾਰਟੀ ਦਾ ਕੋਈ ਨੁਮਾਇੰਦਾ ਨਹੀਂ ਆਇਆਗਾ, ਉਹਨਾਂ ਦਾ ਵੀ ਧੰਨਵਾਦ ਅਸੀਂ ਕਰਦੇ ਹਾਂ। ਲੋਕਤੰਤਰ ਵਿੱਚ ਪੀੜਤੰਤਰ ਸਾਜਿਸ਼ ਹੈ, ਕਾਂਗਰਸ ਦੇ ਨੁਮਾਇੰਦੇ ਆ ਨਹੀਂ ਰਹੇ, ਅੱਜ ਕੱਲ੍ਹ ਡਿਬੇਟ ਦੇ ਵਿੱਚ ਜਦੋਂ ਆਉਣਗੇ ਉਦੋਂ ਉਹਨਾਂ ਤੋਂ ਵੀ ਸਵਾਲ ਪੁੱਛੇ ਜਾਣਗੇ ਕਿ ਉਹਨਾਂ ਨੇ ਆਪਦੇ ਰਾਜ ਦੇ ਵਿੱਚ ਕੀ ਕੀਤਾ ਹੈਗਾ। ਸਵਾਲ ਬੜੇ ਮਹੱਤਵਪੂਰਨ ਹੈ, ਭਾਰਤ ਦੇ ਵਿੱਚ ਲੋਕਤੰਤਰ ਸ਼ਕਤੀ ਸਭ ਤੋਂ ਵੱਡੀ ਸ਼ਕਤੀ ਹੈਗੀ ਹੈ, ਉਸ ਸ਼ਕਤੀ ਦੇ ਨਾਲ ਜੇ ਇੱਛਾ ਸ਼ਕਤੀ ਦਾ ਸੁਮੇਲ ਹੋ ਜਾਵੇ ਤਾਂ ਇਹੋ ਜਿਹੇ ਪੀੜਤੰਤਰ ਵਾਲੀਆਂ ਜਿਹੜੀਆਂ ਹਿੰਸਾ ਦੇ ਘਟਨਾਵਾਂ ਜਿਹੜੀਆਂ ਵਾਪਰਦੀਆਂ ਪਈਆਂ ਹੈਗੀਆਂ ਉਹਨਾਂ 'ਤੇ ਠੱਲ ਪਾਈ ਜਾ ਸਕਦੀ ਹੈ। ਕਾਨੂੰਨ ਸਾਡੇ ਕੋਲ ਹੈਗੇ ਹੈ, ਕਾਨੂੰਨ ਨੂੰ ਜ਼ਮੀਨ 'ਤੇ ਉਤਾਰਨ ਦੀ ਜ਼ਰੂਰਤ ਹੈਗੀ ਹੈ, ਜ਼ਮੀਨ 'ਤੇ ਉਤਾਰ ਲਵਾਂਗੇ ਤਾਂ ਜ਼ਮੀਨ ਸੁਧਰ ਜਾਵੇਗੀ, ਨਹੀਂ ਤਾਂ ਜ਼ਮੀਨ 'ਤੇ ਵੰਡੀਆਂ ਪੈਣਗੀਆਂ। ਬਹੁਤ ਧੰਨਵਾਦ।